चढ़न वाले हो हकां दी पेटी उत्ते थोनू शरदा दे फुल चढ़ाउण लग्या थोड़ी याद विच बैठ के दो घड़ियां बहान लग्या थोनू मिलू हुंगारा संसार विचों मुड़ बन्ये तुसी कहानियां दा सोखां दे हां असी जवानियां दी मुल तारांगे असी कुर्बानियां जिथे गए हो असी भी आए जानो ते बलदी चिखा हुन ठंडी ना होन देनी गर्म रखांगे दौर कुर्बानियां दा लहर हक्कां दी रंडी ना होन देनी खेडन जान दे हिक अंदर ते सिरी जुल्म दी चंडी ना होन देनी साम्राज दी मंडी जे हिंद बनिया ताए लोकां दी मंडी ना होन देनी एवें परम है साड़ियां कातलां नूं के असी होवांगे दो जां चार बदले ले तो भी जेड़ी टुटनी ना एडी लम्मी है साड़ी कतार लोको सारे ही श्रोतियां दा स्वागत है प्रोग्राम रेडियो इनकलाब विच साथियों आज मैं यानी अनु तुहाडी खिदमत विच एक बार फिर हाजर हाँ प्रोग्राम लेके ए प्रोग्राम च तुसी हर सोमवार शाम 5 तो 5:55 तक मेरा साथ दिंदे हो प्लैनेट 104.6 एफएम दे माध्यम तो तुहाडा सारयां दा ही बहुत बहुत शुक्रिया अज दे प्रोग्राम विच जल्द ही एक बड़ी मैं कहांगी यूनिक और जुझारू लड़की है जिदे नाल तुहाडी मैं मुलाकात करवाउण दी कोशिश करांगी उस तो इलावा असी पिछे जे एक सिलसिला नवा शुरू कीता सी के शहीद जसवंत सिंह खालड़ा होरां दा जिहड़ा एक बहुत वड्डा योगदान है मनुखता नूं के उन्होंने जिहड़ा एक वेरवा दर्ज कीता जिहड़े लोग लापता होए 80वें दे दहाके विच एकदम डिसअपीयर हो जांदे रहे उन्हां दी लाशां दी जिहड़ी एक गिणती दा हिसाब किताब उन्होंने कीता ओह सारी जिहड़ियां केस स्टडीज ने ओह एक किताब विच उन्हां नूं दर्ज कीता गया है रिड्यूस टू एशेज इस किताब दा नां है ओहदे विचों तुहाडे नाल असी केस स्टडीज सांझियां करनियां शुरू कीतियां सी तो अगर जिहड़ी मैं नव युवती नाल तुहानूं मिलाउणा है उस दी गल्लबात तो बाद अगर टाइम बचिया तो एक केस स्टडी भी जरूर तुहाडे नाल शेयर करांगे और उस तों इलावा जिहड़ी पिछले एक दो दिनां दी खास खबर है कि बीते सनिचरवार कॉमरेड ए बी बर्धन इस दुनिया नूं हमेशा लिए अलविदा कह गए उन्हां दी उम्र 91 साल दी सी और जिहड़े स्रोतियां नूं नहीं पता ए बी बर्धन काफ़ी अरसा सी पी आई जिहड़ी कम्यूनिस्ट पार्टी ऑफ इंडिया उहदे जनरल सकत्तर रहे ने और बड़े कहांगे पुराने वैटरन खुंड कामरेड सन तो इना दी सेहत ठीक नहीं सी दिसंबर दे शुरू विच इना नू स्ट्रोक होया उस बाद ब्रेन हैमरेज होने कारण सनिचरवार नू सानू हमेशा लिए अलविदा कह गए तो सलाम है इस तरह दे कामरेडा नू सीपीआई दियां होर जिहड़ियां कोई पॉलिसीज या जिहड़े समझौते उन्होंने बीते समय विच कीते उहनां नाल साडी सहमति नहीं ओह एक अलग गल है पर ए बी बर्धन होरां वर्गे जिहड़े बड़े सुलझे और सियाणे व्यक्ति सारी मुश्किल नू जिहड़े
ਪ੍ਰੋਬਲਮਸ ਨੇ ਇਸ਼ੂਜ਼ ਨੇ ਸਮਝਣ ਵਾਲੇ ਉਹਨਾਂ ਦੀ ਘਾਟ ਜਿਹੜੀ ਹੈ ਜਦੋਂ ਤੁਰ ਜਾਂਦੇ ਨੇ ਦੁਨੀਆਂ ਤੋਂ ਮਹਿਸੂਸ ਹੁੰਦੀ ਰਹੇਗੀ ਤੋ ਹੁਣ ਮੈਂ ਜਲਦੀ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਭਾਰਤ ਚੰਡੀਗੜ੍ਹ ਲੈ ਕੇ ਜਾਇਆ ਜਾਵੇ ਉੱਥੇ ਜੀ ਬੜੀ ਐਕਟਿਵਿਸਟ ਸਰਗਰਮ ਐਕਟਿਵਿਸਟ ਹੈ ਲੜਕੀ ਹੈ ਡਾਕਟਰ ਨਵਕਿਰਨ ਨੱਤ ਤੋਂ ਮੇਰੀ ਮੁਰਾਦ ਹੈ ਸ਼ਾਇਦ ਕਾਫੀ ਸਾਰੇ ਸਾਡੇ ਸਰੋਤਿਆਂ ਨੇ ਇਸ ਲੜਕੀ ਦਾ ਨਾਂ ਜਿਹੜਾ ਹੈ ਨਾ ਸੁਣਿਆ ਹੋਵੇ ਬਹੁਤ ਯੰਗ ਲੜਕੀ ਹੈ ਹਾਲ ਵਿੱਚ ਹੀ ਇਹਨੇ ਡੈਂਟਲ ਦੀ ਜਿਹੜੀ ਕੁਆਲੀਫਿਕੇਸ਼ਨ ਹੁੰਦੀ ਹੈ ਉਹ ਮੁਕੰਮਲ ਕਰਕੇ ਡਾਕਟਰ ਬਣੀ ਹੈ ਲੜਕੀ ਤੋਂ ਪਰਿਵਾਰਕ ਪਿਛੋਕੜ ਜਿਹੜਾ ਹੈ ਸ਼ਾਇਦ ਉਹਦੇ ਤੋਂ ਜ਼ਿਆਦਾ ਲੋਕ ਜਾਣੂ ਹੋਣ ਮਾਨਸਾ ਜ਼ਿਲ੍ਹੇ ਵਿੱਚ ਨੇ ਜੀ ਕਾਮਰੇਡ ਸੁਖਦਰਸ਼ਨ ਨੱਤ ਔਰ ਕਾਮਰੇਡ ਜਸਬੀਰ ਕੌਰ ਨੱਤ ਉਹਨਾਂ ਦੀ ਇਹ ਲੜਕੀ ਹੈ ਔਰ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹੈ ਰੈਵੋਲਿਊਸ਼ਨਰੀ ਯੂਥ ਐਸੋਸੀਏਸ਼ਨ ਦੀ ਜਿਹੜਾ ਕਿ ਕਹਿ ਸਕਦੇ ਹਾਂ ਕਿ ਯੂਥ ਵਿੰਗ ਹੈ ਸੀ ਪੀ ਆਈ ਐਮ ਐਲ ਲਿਬਰੇਸ਼ਨ ਜਿਹੜੀ ਪੋਲੀਟੀਕਲ ਪਾਰਟੀ ਹੈ ਉਹਦਾ ਔਰ ਨਾਲ ਹੀ ਨਾਲ ਇਹ ਕਮੇਟੀ ਮੈਂਬਰ ਵੀ ਨੇ ਸੀ ਪੀ ਆਈ ਐਮ ਐਲ ਲਿਬਰੇਸ਼ਨ ਦਾ ਜਿਹੜਾ ਚੰਡੀਗੜ੍ਹ ਯੂਨਿਟ ਹੈ ਉਹਦੇ ਕਮੇਟੀ ਮੈਂਬਰ ਨੇ ਔਰ ਜਲਦ ਹੀ ਇਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਪੁੱਛਾਂਗੇ ਇਹਨਾਂ ਨੂੰ ਕਿ ਇੰਨੀ ਛੋਟੀ ਜਿਹੀ ਉਮਰ ਵਿੱਚ ਇੰਨੇ ਤਗੜੇ ਐਕਟਿਵਿਸਟ ਕਿਸ ਤਰ੍ਹਾਂ ਬਣਿਆ ਜਾਂਦਾ ਹੈ ਔਰ ਕਿਉਂ ਇਹਨਾਂ ਨੂੰ ਇਹੋ ਹੀ ਰਸਤਾ ਪਸੰਦ ਆਇਆ ਔਰ ਕਿਹੜੇ ਕਿਹੜੇ ਪ੍ਰੋਜੈਕਟਸ ਇਹਨਾਂ ਨੇ ਬੀਤੇ ਸਮੇਂ ਵਿੱਚ ਕੀਤੇ ਨੇ ਔਰ ਅੱਜ ਕੱਲ੍ਹ ਕੀ ਕੁਝ ਕਰ ਰਹੇ ਨੇ ਔਰ ਖਾਸ ਤੌਰ 'ਤੇ ਜਿਹੜੀ ਮੈਂ ਉਹਨਾਂ ਨੂੰ ਗੱਲ ਪੁੱਛਣਾ ਚਾਹਾਂਗੀ ਕਿ ਇੱਕ ਔਰਤ ਫੀਮੇਲ ਹੋਣ ਦੇ ਨਾਤੇ ਚੈਲੇਂਜਸ ਤਾਂ ਆਉਂਦੇ ਹੀ ਆਉਂਦੇ ਨੇ ਕਿਉਂਕਿ ਹੋਰ ਵੀ ਇਹਨਾਂ ਵਰਗੀਆਂ ਔਰਤਾਂ ਜਿਹੜੀਆਂ ਨੇ ਅੱਜ ਕੱਲ੍ਹ ਨਿਊਜ਼ 'ਚ ਵੀ ਨੇ ਉਹਨਾਂ ਦੀ ਵੀ ਮੈਂ ਗੱਲ ਕਰਾਂਗੀ ਇਹਨਾਂ ਨਾਲ ਤੋ ਫਿਰ ਵੀ ਇੰਸਪਿਰੇਸ਼ਨ ਜਾਂ ਪ੍ਰੇਰਣਾ ਕਿੱਥੋਂ ਮਿਲਦੀ ਹੈ ਕਿ ਇਸੇ ਹੀ ਡਗਰ 'ਤੇ ਤੁਰੇ ਰਹਿਣਾ ਹੈ ਇੰਨੇ ਸਾਰੇ ਚੈਲੇਂਜਸ ਦੇ ਬਾਵਜੂਦ ਵੀ ਤੋ ਜਲਦੀ ਕੋਸ਼ਿਸ਼ ਕਰਦੇ ਹਾਂ ਜੀ ਡਾਕਟਰ ਨਵਕਿਰਨ ਨੱਤ ਨੂੰ ਤੁਹਾਡੇ ਰੂਬਰੂ ਕਰਨ ਦੀ ਤਮਾਮ ਹੀ ਸਰੋਤਿਆਂ ਦਾ ਸੁਣਨ ਵਾਲਿਆਂ ਦਾ ਸਾਥੀਆਂ ਦਾ ਇੱਕ ਵਾਰ ਫੇਰ ਤਹਿ ਦਿਲੋਂ ਸਵਾਗਤ ਹੈ ਪ੍ਰੋਗਰਾਮ ਰੇਡੀਓ ਇਨਕਲਾਬ ਵਿੱਚ ਤੋ ਹੁਣ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਡਾਕਟਰ ਨਵਕਿਰਨ ਨੱਥ ਨਾਲ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਇੱਕ ਬਹੁਤ ਹੀ ਕਮ ਉਮਰ ਇਨਕਲਾਬੀ ਔਰ ਬਹੁਤ ਸਰਗਰਮ ਉੱਗੀ ਐਕਟਿਵਿਸਟ ਲੜਕੀ ਹੈ ਜਿਹੜੀ ਕਿ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹੈ ਰੈਵੋਲਿਊਸ਼ਨਰੀ ਯੂਥ ਐਸੋਸੀਏਸ਼ਨ ਦੀ ਔਰ ਜਿਹੜੀ ਪੋਲੀਟੀਕਲ ਪਾਰਟੀ ਹੈ ਇੰਡੀਆ ਵਿੱਚ ਸੀ ਪੀ ਆਈ ਐਮ ਐਲ ਲਿਬਰੇਸ਼ਨ ਉਹਦਾ ਜਿਹੜਾ ਚੰਡੀਗੜ੍ਹ ਵਾਲਾ ਵਿੰਗ ਹੈ ਯੂਨਿਟ ਹੈ ਉਹ ਯੂਨਿਟ ਦੀ ਕਮੇਟੀ ਮੈਂਬਰ ਵੀ ਹੈ ਤੋ ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਕਰਵਾਉਂਦੇ ਹਾਂ ਤਾਂ ਕਿ ਤੁਸੀਂ ਫਸਟ ਹੈਂਡ ਸਿੱਧੀ ਇਹਨਾਂ ਦੀ ਗੱਲਬਾਤ ਜਾਣ ਸਕੋ ਮੈਂ ਜਿਹੜੀ ਇੰਟਰੋਡਕਸ਼ਨ ਦਿੱਤੀ ਹੈ ਮੈਨੂੰ ਲੱਗਦਾ ਉਹ ਬਹੁਤ ਬਰੀਫ ਹੈ ਤੋ ਅਸੀਂ ਨਵਕਿਰਨ ਦੀ ਜ਼ੁਬਾਨੀ ਹੀ ਸਾਰੀਆਂ ਗੱਲਾਂ ਬਾਤਾਂ ਸੁਣਦੇ ਹਾਂ ਤੋ ਡਾਕਟਰ ਨਵਕਿਰਨ ਨਾਲ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਰੇਡੀਓ ਇਨਕਲਾਬ ਵਿੱਚ ਧੰਨਵਾਦ ਜੀ
हां जी तो असी गलबात शुरुआत तो कर लेने हैं थोड़े शुरुआती जीवन तो वैसे ता सारे लोग थोड़ी परिवारिक बैकग्राउंड तो बहुत चंगी तरह वाकिफ ने सो मैं वो ज्यादा समा उधर नहीं लवांगी मेरा ख्याल है कि ये कहना गलत नहीं होएगा कि जड़ा इनकलाबी रस्ते ते तुरना है ये काफी हद तक तुहानू इहदी गुड़ती मिली और विरसे च बहुत कुछ मिलिया है तो एक जड़ी बैकग्राउंड है पहला ही तैयार सी अपा कह सकते हैं पर फिर भी मैं चाहवांगी कि तुसी स्रोतियां नाल कोई बहुत छोटी एज दियां जड़ियां पहला पहल दियां यादां होण कि एक्टिविज्म दी शुरुआत किस तरह तुहाडे जीवन च होई जे कोई इक अद्धा वाकया होए तुसी शेयर करो ते चंगा लगेगा सानू बिल्कुल जी बिल्कुल एक गल अनु थोड़ी बिल्कुल सही है कि मेनू ये माहौल परिवार तो ही मिलिया मेरे माता पिता दोनों ही CPIML लिबरेशन दे मेंबर सी एक्टिविस्ट सी ते जदो तो मैं जन्म लिया मैं इस माहौल च पली वधी हां ये मेनू अपने श्रोतियां को माफी चाहवांगे कि कॉल कट गई है सो मैं दोबारा उन्हां नाल राबता बनाउण दी कोशिश करांगी ਸਰੋਤਿਆਂ ਤੋਂ ਮਾਜ਼ਰਤ ਚਾਹਾਂਗੀ ਕਿ ਕਾਲ ਵਿੱਚ ਹੀ ਕੱਟੀ ਗਈ ਸ਼ਾਇਦ ਕੋਈ ਟੈਕਨੀਕਲ ਹਿੱਚ ਹੋਏਗਾ ਲਾਈਨ 'ਚ ਤੋ ਦੁਬਾਰਾ ਤੋਂ ਨਵਕਿਰਨ ਸਾਡੇ ਨਾਲ ਹੋ ਗਏ ਨੇ ਤੋ ਨਵਕਿਰਨ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਅਤੇ ਗੱਲਬਾਤ ਅਸੀਂ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਬਚਪਨ 'ਚ ਵਿਰਾਸਤ 'ਚ ਤੁਹਾਨੂੰ ਕਾਫੀ ਕੁਛ ਮਿਲਿਆ ਇਸ ਰਾਹ 'ਤੇ ਤੁਰਨ ਵਾਲਾ ਤੁਸੀਂ ਉਹ ਗੱਲ ਸ਼ੇਅਰ ਕਰ ਰਹੇ ਸੀ ਸਰੋਤਿਆਂ ਨਾਲ ਹਾਂਜੀ ਹਾਂਜੀ ਬਿਲਕੁਲ ਤੇ ਉਹਦੇ ਵਿੱਚ ਮੈਂ ਇਹੀ ਦੱਸ ਰਹੀ ਸੀ ਕਿ ਘਰ 'ਚ ਨੀਅਰਲੀ 2000 ਕਿਤਾਬਾਂ ਦੀ ਇੱਕ ਲਾਇਬ੍ਰੇਰੀ ਸੀ ਜਿੱਥੋਂ ਹੌਲੀ ਹੌਲੀ ਮੈਨੂੰ ਮਤਲਬ ਪੜ੍ਹਨ ਦੀ ਰੁਚੀ ਸੀ ਤੇ ਮੈਂ ਰਸ਼ੀਅਨ ਨੋਵਲ ਛੋਟੀ ਹੁੰਦੀ ਤੋਂ ਪੜ੍ਹਨੇ ਸ਼ੁਰੂ ਕੀਤੇ ਜਿਹਦੇ ਕਰਕੇ ਮਤਲਬ ਮੈਂ ਜ਼ਿਆਦਾ ਇਸ ਲਹਿਰ ਨਾਲ ਜੁੜ ਪਾਈ ਉਸ ਤੋਂ ਇਲਾਵਾ ਜਿਹੜਾ ਮੈਂ ਇੱਕ ਛੋਟੀ ਹੁੰਦੀ ਦਾ ਨਿੱਕਾ ਜਿਹਾ ਇੱਕ ਮਤਲਬ ਵਾਕਿਆ ਇੱਥੇ ਮੈਂ ਮੈਨਸ਼ਨ ਕਰਨਾ ਚਾਹੂੰਗੀ ਉਦੋਂ ਸ਼ਾਇਦ ਮੈਂ 6 or 7 ਸਾਲ ਦੀ ਸੀ ਪੰਜਾਬ 'ਚ ਕਿਸਾਨੀ ਅੰਦੋਲਨ ਕਾਫੀ ਜ਼ੋਰਾਂ ਤੇ ਸੀ ਪੂਰੇ ਪੰਜਾਬ 'ਚ ਰੇਲ ਰੋਕੋ ਕਾਲ ਦਿੱਤੀ ਗਈ ਸੀ ਕਿਸਾਨ ਯੂਨੀਅਨ ਵੱਲੋਂ ਜਥੇਬੰਦੀਆਂ ਵੱਲੋਂ ਤੇ ਉਦੋਂ ਮੈਨੂੰ ਯਾਦ ਹੈ ਕਿ ਮੈਨੂੰ ਕਿਹਾ ਮੇਰੇ ਮਾਤਾ ਜੀ ਨੇ ਕਿ ਕੱਲ੍ਹ ਨੂੰ ਆਪਾਂ ਰੈਲੀ 'ਚ ਜਾਣਾ ਹੈਗਾ ਬੁੱਢਲਾ ਅੱਡੇ 'ਚ ਰੇਲ ਰੋਕੀ ਹੋਈ ਹੈ ਕਿਸਾਨਾਂ ਨੇ ਉੱਥੇ ਪੱਕਾ ਧਰਨਾ ਕਈ ਦਿਨਾਂ ਤੋਂ ਚੱਲ ਰਿਹਾ ਤੇ ਆਪਾਂ ਉੱਥੇ ਜਾਣਾ ਹੈ ਤੇ ਚੰਗਾ ਹੋਵੇ ਜੇ ਤੂੰ ਕੋਈ ਸੰਤ ਰਾਮ ਉਦਾਸੀ ਜੀ ਦਾ ਗੀਤ ਉੱਥੇ ਗਾਵੇ ਤੇ ਮੈਨੂੰ ਲੱਗਿਆ ਉਹ ਮੇਰੇ ਖਿਆਲ ਮੇਰਾ ਪਹਿਲਾ ਮੌਕਾ ਸੀ ਜਦੋਂ ਮੈਂ ਸਟੇਜ ਤੇ ਜਾ ਕੇ ਮਤਲਬ ਪਰਫੋਰਮ ਕੀਤਾ ਗਾਣਾ ਗਾਇਆ ਤੇ ਉਦੋਂ ਫਿਰ ਮੈਂ ਪੂਰੀ ਰਾਤ ਬੈਠ ਕੇ ਉਹ ਇੱਕ ਗੀਤ ਯਾਦ ਕੀਤਾ ਤੇ ਅਗਲੇ ਦਿਨ ਅੰਦੋਲਨ 'ਚ ਜਦੋਂ ਅਸੀਂ ਗਏ ਉਸ ਪ੍ਰੋਗਰਾਮ 'ਚ ਤਾਂ ਮੈਂ ਉੱਥੇ ਇੱਕ ਜਿਹੜਾ ਆਪਣੇ ਤਖ਼ਤਾ ਲੱਗਿਆ ਹੁੰਦਾ ਕਈ ਵਾਰੀ ਉੱਥੇ ਆਪਣੇ ਸਟੇਜ ਦੀਦੀ ਬਣਾਈ ਹੋਈ ਸੀ ਉਹਦੇ ਤੇ ਖੜ ਕੇ ਜਦੋਂ ਪਹਿਲੀ ਵਾਰੀ ਮੈਂ ਉਹ ਐਕਸਪੀਰੀਅੰਸ ਲਿਆ ਮੈਂ ਉਹ ਗਾਣਾ ਗਾਇਆ ਤੇ ਮੈਨੂੰ ਉੱਥੇ ਖੜੇ ਖੜੇ ਲੋਕਾਂ ਨੇ ਮਜ਼ਦੂਰ ਸਾਥੀਆਂ ਨੇ ਕਿਸਾਨਾਂ ਨੇ ਕਿਸੇ ਨੇ 5 rupees ਕਿਸੇ ਨੇ 10 rupees ਏਦਾਂ ਜਦੋਂ ਦਿੱਤਾ ਤਾਂ ਮਤਲਬ ਉਸ ਦਿਨ ਪਹਿਲੀ ਵਾਰ ਮੈਨੂੰ ਅਹਿਸਾਸ ਹੋਇਆ ਕਿ ਜਦ ਅਸੀਂ ਲੋਕਾਂ ਲਈ ਕੰਮ ਕਰਦੇ ਹਾਂ ਜਦ ਅਸੀਂ ਲੋਕਾਂ ਲਈ ਕੋਈ ਐਫਰਟ ਕਰਦੇ ਹਾਂ ਤੇ ਲੋਕ ਸਾਨੂੰ ਕਿਸ ਢੰਗ ਨਾਲ ਰਿਸਪੋਂਡ ਕਰਦੇ ਨੇ ਤੇ ਏਦਾਂ ਫਿਰ ਹੌਲੀ ਹੌਲੀ ਕਰਦੇ ਕਰਦੇ ਮੈਂ ਇਸ ਮੂਮੈਂਟ 'ਚ ਜੁੜ ਗਈ ਪੱਕੇ ਤੌਰ 'ਤੇ
जी जी बहुत अच्छे तो आप एकदम हुण करंट जेड़ा ओदे च आ जाने हैं कि अजकल जेड़ी तुहाडी इनवॉल्वमेंट क्योंकि मोस्टली तुहाडा विद्यार्थी जीवन दे दौरान भी तुसी बहुत ज्यादा सरगर्म रहे हो रेवोल्यूशनरी यूथ एसोसिएशन दी जेड़ी सारी गलबात है और इत्थे मैनू याद आंदे ने शहीद करतार सिंह सराभा भी जेड़े कि अपने देश तो परदेसी हुए सन एज ए विद्यार्थी और फिर वो गदर पार्टी च जाके रल देने सारी गल बात है और अक्सर रेडियो इनकलाब के माध्यम तो असी भी गल करते हैं कि इन्हां देशां च जड़े भारत तो विद्यार्थी आते हैं उन्हां दा और सराभे होरां दा बहुत ही ज्यादा वड्डा अंतर है खैर वो एक वखरा विषय आ जाता पर वैसे मेरे दिमाग च गल आ गई सो क्योंकि तुसी भी विद्यार्थी जीवन च लगातार इनी मुश्किल पढ़ाई दे नाल नाल बहुत ज्यादा संघर्ष किया तो अजकल जड़ा चल रहा है कि जड़े मजदूर लोग ने किरती लोग ने उन्हां दीआं जिहड़ियां कॉलोनीज ने चंडीगढ़ शहर विच उस चंडीगढ़ नूं स्मार्ट सिटी बनाउण वास्ते वो बिल्कुल तहस नहस कीतीआं जा रहीआं ने कॉलोनीज तो उहदे ते मैं चाहांगी कि तुसीं स्रोतिआं नूं दसो कि किस तरह का तुसीं कम कर रहे हो और अगे की आस है वो सारी गलबात चों की सिट्टा निकलेगा बिल्कुल अनुपूरी गल सच है पिछले कई साल तो लगातार देख रहे हैं कि चंडीगढ़ नो एक पासे पूरे दुनिया च प्रोजेक्ट किया जा रहा है पूरे देश च प्रोजेक्ट किया जा रहा है कि चंडीगढ़ एक बहुत ही प्लान ते बहुत ही स्मार्ट सिटी है बट दूजे पासे देखा जाए तो एक्चुअल स्थिति जो इस शहर की है कि इस शहर नु चलाउण वाला जिहड़ा मजदूर तबका है जिहड़े शहर के ऑफिसां दे विच हस्पतालां दे विच स्कूलां कालजां दे विच जाके सफाई का काम करता है उन्होंने कंस्ट्रक्ट करन का काम करता है दुकाना ते काम करता है उन्होंने ही रहने लिए इस शहर विच जगह नहीं दी जा रही मतलब ਆਪਾਂ ਕਿਸੇ ਚੀਜ਼ ਨੂੰ ਸਮਾਰਟ ਉਦੋਂ ਤੱਕ ਕਹਿ ਨਹੀਂ ਨਾ ਸਕਦੇ ਤੁਸੀਂ ਉਹਨੂੰ ਬਣਾਉਣ ਵਾਲੇ ਬੰਦਿਆਂ ਨੂੰ ਹੀ ਰਿਕੋਗਨਾਈਜ਼ ਨਾ ਕਰੋ ਉਹਨਾਂ ਨੂੰ ਹੀ ਬਣਦਾ ਹੱਕ ਉਹਨਾਂ ਦਾ ਨਾ ਦਿਓ ਤੇ ਇਸ ਦੇ ਚੱਲਦੇ ਕੀ ਹੋ ਰਿਹਾ ਕਿ ਚੰਡੀਗੜ੍ਹ ਚ ਜਿੰਨੀਆਂ ਕਲੋਨੀਆਂ ਨੇ ਇੱਕ ਤਾਂ ਇੱਥੇ ਵੇਜਿਸ ਦਾ ਬਹੁਤ ਪੰਗਾ ਹੈਗਾ ਕਿ ਮਤਲਬ ਜੇ ਬੰਦਾ ਕੋਈ ਬਾਰਾਂ ਬਾਰਾਂ ਘੰਟੇ ਚੌਦਾਂ ਚੌਦਾਂ ਘੰਟੇ ਕੰਮ ਕਰ ਰਿਹਾ ਤਾਂ ਉਹਨੂੰ 7,000-5,000 ਇਸ ਰੂਪ ਚ ਤਾਂ ਉਹਨੂੰ ਵੇਜਿਸ ਮਿਲ ਰਹੀਆਂ ਨੇ ਉਸ ਤੋਂ ਬਾਅਦ ਚੰਡੀਗੜ੍ਹ ਚ ਕਿਰਾਇਆਂ ਦੀ ਹਾਲਤ ਇਹ ਹੈ ਕਿ ਤੁਹਾਨੂੰ 6,000 ਤੋਂ ਘੱਟ ਕਿਤੇ ਕਮਰਾ ਨੀ ਮਿਲੇਗਾ ਛੋਟੇ ਤੋਂ ਛੋਟਾ ਕਮਰਾ ਵੀ 5,000 ਚ ਮਿਲਦਾ ਤੇ ਜਿੰਨਾ ਮਜ਼ਦੂਰਾਂ ਦੇ ਮਤਲਬ ਪੂਰੇ ਪੂਰੇ ਪਰਿਵਾਰ ਨੇ ਵਾਈਫ ਹੈ ਬੱਚੇ ਨੇ 3-3, 4-4 ਉਹ ਬੰਦਾ ਜੇ 7,000 ਚ ਕਮਾਉਂਦਾ ਹੈਗਾ ਮਹੀਨੇ ਦਾ 7,000 ਕਮਾਉਂਦਾ ਹੈ ਤੇ ਜੇ ਉਹਦੇ ਚ ਉਹ 5,000 ਦਾ ਇੱਕ ਕਮਰਾ ਲੈ ਲਏ ਤਾਂ 2,000 ਚ ਕਿੱਥੇ ਤਾਂ ਉਹ ਮਹੀਨੇ ਦਾ ਬੱਚਿਆਂ ਦਾ ਪੜ੍ਹਾਈ ਦਾ ਖਰਚਾ ਚੱਕੂ ਕਿੱਥੇ ਉਹਨਾਂ ਦਾ ਰਹਿਣ ਖਾਣ ਪੀਣ ਦਾ ਤੇ ਕਦੇ ਜੇ ਬਿਮਾਰ ਕੋਈ ਪੈ ਜੇ ਤਾਂ ਦਵਾਈ ਬੂਟੀ ਦਾ ਖਰਚਾ ਚੱਕੂ ਇਹਨਾਂ ਹਾਲਤਾਂ ਚ ਸਾਡੇ ਮਜ਼ਦੂਰ ਸਾਥੀ ਮਜਬੂਰ ਹੋ ਰਹੇ ਨੇ ਇਸ ਗੱਲ ਲਈ ਕਿ ਉਹ ਖਾਲੀ ਪਈਆਂ ਥਾਵਾਂ ਤੇ ਝੁੱਗੀਆਂ ਬਣਾ ਕੇ ਰਹਿਣ ਅਤੇ ਆਪਣੇ ਪਰਿਵਾਰ ਨੂੰ ਪਾਲ ਸਕਣ ਬਟ ਸਾਡਾ ਸ਼ਹਿਰ ਨਾ ਹੀ ਤਾਂ ਉਹਨਾਂ ਨੂੰ ਸੁਵਿਧਾਵਾਂ ਦੇ ਪਾ ਰਿਹਾ ਤੇ ਦੂਜੇ ਪਾਸਿਓਂ ਉਹਨਾਂ ਨੂੰ ਕੋਲ ਜੋ ਆਲਰੇਡੀ ਹੈ ਉਹਨਾਂ ਨੂੰ ਵੀ ਉਹ ਉਜਾੜਨ ਤੇ ਲੱਗੇ ਹੋਏ ਨੇ ਚੰਡੀਗੜ੍ਹ ਪ੍ਰਸ਼ਾਸਨ ਉਹਨੂੰ ਵੀ ਉਜਾੜਨ ਤੇ ਲੱਗਿਆ ਹੋਇਆ ਪਿਛਲੇ ਦਿਨੀ ਇੱਥੇ ਇੱਕ ਕਲੋਨੀ ਢਾ ਦਿੱਤੀ ਗਈ ਰਾਤ ਨੂੰ ਮਤਲਬ ਰਾਤ ਨੂੰ ਜਾ ਕੇ ਅਨਾਊਂਸਮੈਂਟ ਕਰ ਰਿਹਾ ਪ੍ਰਸ਼ਾਸਨ 8 ਵਜੇ ਤੇ ਸੁਬਾ 8 ਵਜੇ ਉਹ ਪੂਰੀ ਕਲੋਨੀ ਢਾ ਦਿੱਤੀ ਜਾਂਦੀ ਹੈ ਤਾਂ ਉਹ 100 ਘਰ ਜਿਹੜਾ ਉੱਥੋਂ ਉਜੜਿਆ ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਇਹ ਪਤਾ ਕਰਨਾ ਕਿ ਉਹ 100 ਪਰਿਵਾਰ ਇੰਨੀ ਸਰਦੀ ਵਿੱਚ ਕਿੱਥੇ ਗਿਆ ਜਾਂ ਕਿੱਥੇ ਨਾ ਗਿਆ ਤੇ ਅਸੀਂ ਦੇਖ ਸਕਦੇ ਹਾਂ ਕਿ ਸਾਡੇ ਮਜ਼ਦੂਰਾਂ 'ਚ ਇੱਕ ਵਾਰੀ ਤੁਸੀਂ ਘਰ ਉੱਜੜ ਜੇ ਤੁਸੀਂ ਕਿਤੇ ਸ਼ਿਫਟ ਕਰ ਜਾਓਗੇ ਬੱਚਿਆਂ ਦੀ ਮਤਲਬ ਪੜ੍ਹਾਈ ਵਿੱਚ ਖਰਾਬ ਹੋ ਜਾਂਦੀ ਹੈ ਉਸ ਤੋਂ ਬਾਅਦ ਸਾਡੇ ਮਜ਼ਦੂਰਾਂ ਦੇ ਬੱਚਿਆਂ ਨੂੰ ਪੜ੍ਹਨ ਦਾ ਮੌਕਾ ਨਹੀਂ ਮਿਲਦਾ ਤਾਂ ਇਹਨਾਂ ਹਾਲਤਾਂ 'ਚ ਸਾਡੇ ਸ਼ਹਿਰ ਦੇ ਜਿਹੜੇ ਵਾਸੀ ਨੇ ਉਹ ਲੰਘ ਰਹੇ ਨੇ ਤੇ ਦੂਜੇ ਪਾਸੇ ਮਿਡਲ ਕਲਾਸ ਨੂੰ ਤੇ ਪੂਰੇ ਦੇਸ਼ ਨੂੰ ਇਹ ਜਿਤਾਇਆ ਜਾ ਰਿਹਾ ਕਿ ਚੰਡੀਗੜ੍ਹ ਜਿੰਨਾ ਪਲੈਨਡ ਤੇ ਸਮਾਰਟ ਤੇ ਸੋਹਣਾ ਸ਼ਹਿਰ ਹੀ ਕੋਈ ਨਹੀਂ ਹੈ ਤਾਂ ਸਾਨੂੰ ਲੱਗਦਾ ਹੈ ਕਿ ਇਹ ਬਹੁਤ ਦੋਗਲੀ ਨੀਤੀ ਜਿੰਨਾ ਚਿਰ ਅਸੀਂ ਸ਼ਹਿਰ ਦੇ ਇੱਕ ਇੱਕ ਵਾਸੀ ਨੂੰ ਸਮਾਰਟ ਨਹੀਂ ਬਣਾ ਦਿੰਦੇ ਉਹਦੇ ਲਈ ਹਰ ਫੈਸਿਲਿਟੀਜ਼ ਬੇਸਿਕ ਨਹੀਂ ਪ੍ਰੋਵਾਈਡ ਕਰ ਦਿੰਦੇ ਤਾਂ ਅਸੀਂ ਆਪਣੇ ਸ਼ਹਿਰ ਨੂੰ ਸਮਾਰਟ ਨਹੀਂ ਕਹਿ ਸਕਦੇ ਬਿਲਕੁਲ ਬਿਲਕੁਲ ਔਰ ਇਸੇ ਹੀ ਸਿਲਸਿਲੇ ਚ ਮੈਂ ਇੱਕ ਨਿਊਜ਼ ਦੇਖ ਰਹੀ ਸੀ ਕਿ ਜਿਹੜੀ ਧਨਾਸ ਕਾਲੋਨੀ ਹੈ ਉਸ ਵਕਤ ਜਦੋਂ ਤੁਸੀਂ DC ਨੂੰ ਮਿਲਣਾ ਚਾਹਿਆ ਤਾਂ ਤੁਹਾਨੂੰ ਔਰ ਤੁਹਾਡੇ ਸਾਥੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ
ਬਿਲਕੁਲ ਬਿਲਕੁਲ ਤਨਾ ਇੱਥੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੋ ਹੈ ਉਹਦੀ ਬੈਕ ਸਾਈਡ ਤੇ ਇੱਕ ਪਿੰਡ ਹੈ ਜੋ ਕਿ ਚੰਡੀਗੜ੍ਹ ਦੇ ਅੰਦਰ ਹੀ ਆਉਂਦਾ ਯੂਪੀ ਦੇ ਵਿੱਚ ਉੱਥੇ ਵੀ ਏਦਾਂ ਦੀ ਇੱਕ ਕਲੋਨੀ ਹੈ ਲੋਕਾਂ ਨੇ ਪਲਾਟ ਪੰਜ ਪੰਜ ਸੌ ਦੇ ਕਿਰਾਏ ਤੇ ਲਏ ਹੋਏ ਆ 19 ਫੁੱਟ ਬਾਏ 21 ਫੁੱਟ ਦੇ ਪਲਾਟ ਤੇ ਉਹਨਾਂ ਚ ਆਪਦੀ ਕਿਸੇ ਨੇ ਝੌਂਪੜੀ ਪਾਈ ਹੈ ਕਿਸੇ ਨੇ ਕੱਚੀਆਂ ਇੱਟਾਂ ਨਾਲ ਕੰਧ ਕਰਕੇ ਕਮਰਾ ਬਣਾ ਲਿਆ ਤਾਂ ਏਦਾਂ ਕਰਕੇ ਲੋਕ ਆਪਣਾ ਗੁਜ਼ਾਰਾ ਕਰ ਰਹੇ ਆ ਤੇ ਉੱਥੇ ਕਿਉਂਕਿ ਸਾਡਾ CPIML ਦਾ ਲਿਬਰੇਸ਼ਨ ਦਾ ਚੰਗਾ ਹੋਲਡ ਹੈ ਅਸੀਂ ਉਹਨਾਂ ਲੋਕਾਂ ਲਈ 2009 ਤੋਂ ਲੈ ਕੇ ਲੜ ਰਹੇ ਹਾਂ ਅੱਜ ਤੱਕ ਹਾਊਸਿੰਗ ਦੇ ਇਸ਼ੂ ਨੂੰ ਹੀ ਲੈ ਕੇ ਇਸ ਸਵਾਲ ਨੂੰ ਲੈ ਕੇ ਕਿ ਇਸ ਕਲੋਨੀ ਨੂੰ ਨਾ ਤੋੜਿਆ ਜਾਵੇ ਤੇ ਉਹਦੇ ਚੱਲਦੇ ਇਸ ਸਾਲ 29 ਜੂਨ ਨੂੰ ਪ੍ਰਸ਼ਾਸਨ ਨੇ 30 ਜੂਨ ਨੂੰ ਪ੍ਰਸ਼ਾਸਨ ਨੇ ਉਹਨੂੰ ਤੋੜਨ ਦਾ ਦਿੱਤਾ ਸੀ ਅਖ਼ਬਾਰ ਚ ਖ਼ਬਰ ਕੋਈ ਪ੍ਰਾਇਰ ਲੀਗਲ ਨੋਟਿਸ ਨੀ 3 ਦਿਨ ਪਹਿਲਾਂ 27 ਜੂਨ ਨੂੰ ਅਖ਼ਬਾਰ ਚ ਦਿੱਤਾ ਕਿ ਅਸੀਂ 30 ਜੂਨ ਨੂੰ ਇਹ ਕਲੋਨੀ ਤੋੜ ਦੇਣੀ ਹੈ ਤਾਂ ਸਾਡੇ ਕੋਲ ਸਿਰਫ ਇੱਕ ਵਰਕਿੰਗ ਡੇ ਸੀ ਉਸ ਤੋਂ ਪਹਿਲਾਂ ਉਹ ਸੀ 29 ਜੂਨ 29 ਜੂਨ ਨੂੰ ਅਸੀਂ ਚੰਡੀਗੜ੍ਹ ਦੇ DC ਦਫ਼ਤਰ ਦਾ ਘਿਰਾਓ ਰੱਖਿਆ ਸੀ CPIML ਲਿਬਰੇਸ਼ਨ ਵੱਲੋਂ ਕਲੋਨੀ ਲੋਕ ਦੇ ਵਾਸੀਆਂ ਨੂੰ ਨਾਲ ਲੈ ਕੇ ਤੇ ਉਦੋਂ ਲਗਭਗ 1000 ਲੋਕਾਂ ਦਾ ਇਕੱਠ ਅਸੀਂ ਲੈ ਕੇ ਜਦੋਂ DC ਦਫ਼ਤਰ ਪਹੁੰਚੇ ਆਪਣੀ ਮੰਗ ਨੂੰ ਲੈ ਕੇ ਕਿ DC ਸਾਡੇ ਨਾਲ ਗੱਲ ਕਰੇ ਕਿ ਕਿਸ ਆਧਾਰ ਤੇ ਤੁਸੀਂ ਇਹ ਕਲੋਨੀ ਢਾ ਰਹੇ ਹੋ ਉਸ ਤੋਂ ਪਹਿਲਾਂ DC ਸਾਡੇ ਨਾਲ ਗੱਲ ਕਰੇ ਬਟ ਬਜਾਏ ਕਿ ਸਾਡੇ ਨਾਲ ਗੱਲ ਕਰਨ ਦੇ ਸਾਡੇ 5 ਸਾਥੀਆਂ ਨੂੰ ਉੱਪਰ ਬੁਲਾਇਆ ਗਿਆ ਕਿ ਵਫ਼ਦ ਆ ਜਾਓ DC ਨਾਲ ਬੁਲਵਾਉਂਦੇ ਹਾਂ ਤੇ ਉਹਨਾਂ ਨੂੰ ਉੱਪਰ ਲਿਜਾ ਕੇ ਹਿਰਾਸਤ 'ਚ ਲੈ ਲਿਆ ਤੇ ਦੂਜੇ ਪਾਸੇ ਜਿੰਨੇ ਲੋਕ ਥੱਲੇ ਸੀ ਨਾਰੇ ਮਾਰ ਰਹੇ ਸੀ ਅਸੀਂ ਮੰਗਾਂ ਨੂੰ ਲੈ ਕੇ ਉੱਥੇ ਆਵਾਜ਼ ਚੱਕ ਰਹੇ ਸੀ ਸਾਡੇ ਤੇ ਲਾਠੀਚਾਰਜ ਬਰਬਰ ਲਾਠੀਚਾਰਜ ਪੁਲਿਸ ਨੇ ਸ਼ੁਰੂ ਕਰਤਾ ਉਸ ਤੋਂ ਬਾਅਦ ਸਾਨੂੰ 39 ਲੋਕਾਂ ਨੂੰ ਉੱਥੋਂ ਅਰੈਸਟ ਕੀਤਾ ਗਿਆ ਉਸ ਜਗ੍ਹਾ ਤੋਂ ਤੇ ਉਸ ਤੋਂ ਬਾਅਦ ਜਿਹੜਾ ਮੈਂ ਕਹਿੰਦੀ ਮੇਰੀ ਲਾਈਫ ਦਾ ਸਭ ਤੋਂ ਭਿਆਨਕ ਰੂਪ ਪੁਲਿਸ ਦਾ ਮੈਂ ਉਸ ਦਿਨ ਦੇਖਿਆ ਅਸੀਂ ਕਹਿੰਦੇ ਹਾਂ ਕਿ ਚੰਡੀਗੜ੍ਹ ਦੀ ਪੁਲਿਸ ਬਹੁਤ ਮਤਲਬ ਇਹ ਸਮਾਰਟ ਸ਼ਹਿਰ ਹੈ ਇੱਥੋਂ ਦੀ ਪੁਲਿਸ ਬਹੁਤ ਸਮਾਰਟ ਹੈ ਬਟ ਅਸੀਂ ਦੇਖਿਆ ਕਿ ਪੁਲਿਸ ਦਾ ਸਾਰਾ ਲੋਡ ਟ੍ਰੈਫਿਕ ਤੱਕ ਹੀ ਹੈ ਚੰਡੀਗੜ੍ਹ ਦਾ ਸਾਡੇ ਨਾਲ ਜੋ ਹਾਲਤ ਮੈਨੂੰ ਖੁਦ ਨੂੰ ਦੋ ਪੁਲਿਸ ਅਫਸਰ ਜਿਹੜੇ ਨੇ ਚੰਡੀਗੜ੍ਹ ਦੇ SHO ਉਦੇਪਾਲ ਸਿੰਘ ਤੇ ਇੱਕ ਉਸ ਤੋਂ ਸੀਨੀਅਰ ਆਫਿਸਰ ਹੈ ਸਤੀਸ਼ ਕੁਮਾਰ ਉਹਨਾਂ ਦੋਨਾਂ ਨੇ ਮੈਨੂੰ ਖੁਦ ਪਰਸਨਲੀ ਟੋਰਚਰ ਕੀਤਾ ਟੋਰਚਰ ਇਨ ਦਾ ਸੈਂਸ ਮੈਨੂੰ ਪੱਟਿਆਂ ਨਾਲ ਮਾਰਿਆ ਮੈਨੂੰ ਡੰਡਿਆਂ ਨਾਲ ਮਾਰਿਆ ਉੱਥੇ ਕੋਈ ਲੇਡੀ ਕਾਂਸਟੇਬਲ ਜਾਂ ਲੇਡੀ ਪੁਲਿਸ ਨਹੀਂ ਸੀ ਮੈਨੂੰ ਬੀਅਰ ਡਾਕਟਰ ਹੋਣ ਦੇ ਨਾਤੇ ਇੱਕ ਮਹਿਲਾ ਐਕਟਿਵਿਸਟ ਹੋਣ ਦੇ ਨਾਤੇ ਇਹਨਾਂ ਸਾਰੇ ਗੱਲਾਂ ਨੂੰ ਦਰਕਿਨਾਰ ਕਰਦੇ ਹੋਏ ਸਾਨੂੰ ਉੱਥੇ ਇੰਨੀ ਬੁਰੀ ਤਰ੍ਹਾਂ ਸਾਡੇ ਤੇ ਕਸਟਡੀ ਚ ਟੋਰਚਰ ਕੀਤਾ ਗਿਆ ਤੇ ਬਾਕੀ ਸਾਡੇ ਸਾਥੀ ਨੇ ਇੱਕ ਸਾਡੇ ਚ ਦਲਿਤ ਸਾਥੀ ਸੀ ਸਾਡੇ ਦਲਿਤ ਸਾਥੀ ਨੂੰ ਪੁੱਛਿਆ ਗਿਆ ਕਿ ਤੇਰਾ ਨਾਮ ਦੱਸ ਉਹਨੇ ਜਦੋਂ ਨਾਮ ਦੱਸਿਆ ਤਾਂ ਉਹਨੂੰ ਕਹਿੰਦੇ ਨਹੀਂ ਨਾਮ ਨਹੀਂ ਮਤਲਬ ਕੱਲਾ ਨਾਮ ਨਹੀਂ ਨਾਲ ਪਿੱਛੇ ਕੀ ਲੱਗਦਾ ਜਾਤ ਕੀ ਹੈ ਤੇਰੀ ਜਦੋਂ ਉਸ ਸਾਥੀ ਨੇ ਦੱਸਿਆ ਕਿ ਮੈਂ ਬਾਲਮੀਕੀ ਹੈ ਤਾਂ ਉਸ ਸਾਥੀ ਦੇ ਮੂੰਹ ਚ ਕੁੱਤੇ ਦੀ ਪੋਟੀ ਲਿਆ ਕੇ ਪਵਾਈ ਗਈ ਮਤਲਬ ਇਸ ਲੈਵਲ ਦਾ ਟੋਰਚਰ ਸਾਡੇ ਤੇ ਉਸ ਦਿਨ ਕੀਤਾ ਗਿਆ ਆਪਣੇ ਹੱਕਾਂ ਨੂੰ ਮੰਗਣ ਲਈ ਆਪਣੇ ਰਾਈਟਸ ਲਈ ਲੜਨ ਲਈ ਤੇ ਫਿਰ ਵੀ ਅਸੀਂ ਦੇਖਦੇ ਹਾਂ ਕਿ ਕਿਹਾ ਜਾਂਦਾ ਹੈ ਕਿ ਚੰਡੀਗੜ੍ਹ ਦੇ ਇੱਥੋਂ ਦੀ ਪੁਲਿਸ ਬਹੁਤ ਸਮਾਰਟ ਹੈ ਸੋ ਇਹ ਬਹੁਤ ਅਹਿਮ ਗੱਲ ਹੈ ਕਿ ਜਿਹੜੇ ਆਮ ਜਨ ਸਾਧਾਰਨ ਨੇ ਖਾਸ ਕਰਕੇ ਜਿਹੜੇ ਚੰਡੀਗੜ੍ਹ ਚ ਰਹਿੰਦੇ ਨੇ ਵਸਨੀਕ ਨੇ ਉਹਨਾਂ ਦੇ ਸਾਹਮਣੇ ਇਹ ਗੱਲਾਂ ਖੁੱਲ ਕੇ ਆਉਣੀਆਂ ਚਾਹੀਦੀਆਂ ਨੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵਾਕਈ ਕਿ ਉਹ ਜਿਹੜਾ ਚੰਡੀਗੜ੍ਹ ਸਮਾਰਟ ਸਿਟੀ ਉਹ ਕਿਹੜੇ ਵਰਗ ਵਾਸਤੇ ਸਮਾਰਟ ਹੈ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿਉਂਕਿ ਚੰਡੀਗੜ੍ਹ ਨੂੰ ਕਿਤੇ ਨਾ ਕਿਤੇ ਏਦਾਂ ਪ੍ਰੋਜੈਕਟ ਕੀਤਾ ਜਾਂਦਾ ਕਿ ਜਿਹੜੀ ਇੱਕ ਅਲੀਟ ਕਲਾਸ ਹੈ ਜਿਹੜੀ ਕੁਛ ਪੈਸਾ ਖਰਚ ਸਕਦੀ ਹੈ ਕੁਛ ਸਰਕਾਰੀ ਅਫਸਰ ਨੇ ਕਿ ਸਿਰਫ ਚੰਡੀਗੜ੍ਹ ਨੂੰ ਉਹਨਾਂ ਨੇ ਯੂਜ ਕਰਨਾ ਚੰਡੀਗੜ੍ਹ ਨੂੰ ਇੱਕ ਕੰਜ਼ਿਊਮਰ ਸਿਟੀ ਬਣਾ ਦਿੱਤਾ ਗਿਆ ਕਿ ਤੁਸੀਂ ਆਓ ਇੱਥੇ ਮਾਲ ਨੇ ਤੁਸੀਂ ਸ਼ੋਪਿੰਗ ਕਰੋ ਵੱਡੇ ਵੱਡੇ ਪਾਰਕ ਨੇ ਤੁਸੀਂ ਘੁੰਮੋ ਲੇਕ ਹੈ ਤੁਸੀਂ ਬੋਟਿੰਗ ਕਰੋ ਤੇ ਆਪਣੇ ਘਰਾਂ ਚ ਜਾ ਕੇ ਆਰਾਮ ਨਾਲ ਸੌਂ ਜਾਓ ਬਟ ਇਸ ਸ਼ਹਿਰ ਨੂੰ ਚਲਾਉਣ ਵਾਲੇ ਜਿਹੜੇ ਮਜ਼ਦੂਰ ਤਬਕਾ ਜਿਹੜਾ ਉਹਦੇ ਨਾਲ ਕਿੱਦਾਂ ਕਿਵੇਂ ਬਿਹੇਵ ਕਰਨਾ ਉਹ ਕਿਸੇ ਦੀ ਮਤਲਬ ਪ੍ਰਾਇਓਰਟੀ ਨਹੀਂ ਹੈ ਕਿਸੇ ਦੀ ਗੋਦਰੇਸ਼ਨ ਨਹੀਂ ਹੈ ਇਹ ਹਾਲਾਤ ਜੋ ਹੈ ਇਸ ਸ਼ਹਿਰ ਚ ਕੀ ਪੂਰੇ ਦੇਸ਼ ਚ ਅਸੀਂ ਦੇਖ ਰਹੇ ਹਾਂ ਅੱਜ ਬਿਲਕੁਲ ਬਿਲਕੁਲ ਸੋ ਜਿਸ ਤਰ੍ਹਾਂ ਤੁਸੀਂ ਦੱਸ ਹੀ ਚੁੱਕੇ ਹੋ ਕਿ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਬੀਇੰਗ ਐਕਟਿਵਿਸਟ ਬਹੁਤ ਸਾਰੇ ਚੈਲੰਜਸ ਰਹਿੰਦੇ ਨੇ ਔਰ ਬਾਕੀ ਵੀ ਅਸੀਂ ਦੇਖ ਰਹੇ ਹਾਂ ਜਿਹੜੇ ਕਰੰਟ ਚੱਲ ਰਿਹਾ ਕਿ ਮੈਂ ਫੀਮੇਲ ਜਿਹੜੀਆਂ ਐਕਟਿਵਿਸਟ ਨੇ ਉਹਨਾਂ ਤੇ ਖਾਸ ਫੋਕਸ ਰੱਖ ਰਹੀ ਹਾਂ ਕਿ ਜਿਸ ਤਰ੍ਹਾਂ ਅਰੁੰਧਤੀ ਰੋਏ ਨੇ ਉਹਨਾਂ ਨੂੰ ਉਹ ਕੰਟੈਂਪਟ ਆਫ ਕੋਰਟ ਚ ਸਾਰੀ ਗੱਲਬਾਤ ਇਸ ਵਕਤ ਚੱਲ ਰਹੀ ਹੈ ਕਿਉਂਕਿ ਉਹ ਪ੍ਰੋਫੈਸਰ GN ਸਾਈ ਬਾਬਾ
ਲਈ ਪੋਜ਼ਿਟਿਵ ਗੱਲ ਕਰ ਰਹੇ ਨੇ ਉਸ ਤੋਂ ਬਾਅਦ ਇੱਕ ਦੋ ਦਿਨ ਪਹਿਲਾਂ ਦਾ ਸੀਗਾ ਕਿ ਸ਼ੀਤਲ ਸਾਠੇ ਜਿਹੜੇ ਕਬੀਰ ਕਲਾ ਮੰਚ ਤੋਂ ਨੇ ਉਹਨਾਂ ਨੂੰ ਮਤਲਬ ਐਸਟੈਬਲਿਸ਼ਮੈਂਟ ਸਿੱਧੇ ਜਾਂ ਸਿੱਧੇ ਤੌਰ ਤੇ ਤੰਗ ਕਰਦੀ ਰਹਿੰਦੀ ਹੈ ਉਸ ਤੋਂ ਪਹਿਲਾਂ ਅਸੀਂ ਗੱਲਬਾਤ ਸੁਣੀ ਸੀ ਹਰਦੀਪ ਕੌਰ ਕੋਟਲਾ ਜਿਹੜੇ ਕਿ ਪੰਜਾਬ ਸਟੂਡੈਂਟਸ ਯੂਨੀਅਨ ਦੇ ਜ਼ੋਨਲ ਪ੍ਰਧਾਨ ਨੇ ਉਹਨਾਂ ਤੇ ਵੀ ਬਹੁਤ ਜ਼ਿਆਦਾ ਟੋਰਚਰ ਉਹਨਾਂ ਨੂੰ ਕੀਤਾ ਗਿਆ ਪੁਲਿਸ ਦੁਆਰਾ ਤੋ ਇਹ ਸਾਰੀਆਂ ਗੱਲਾਂ ਦੇਖਦੇ ਹੋਇਆਂ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗੀ ਕਿ ਕਿਹੜੀ ਇਹੋ ਜਿਹੀ ਗੱਲ ਹੈ ਜਾਂ ਕਿਹੜਾ ਇਸ ਤਰ੍ਹਾਂ ਦਾ ਸਰੋਤ ਹੈ ਤੁਹਾਨੂੰ ਇੰਸਪਾਇਰ ਕਰਦਾ ਹੈ ਕਿ ਤੁਸੀਂ ਫੇਰ ਵੀ ਇਸੇ ਰਸਤੇ ਤੇ ਤੁਰੇ ਰਹਿੰਦੇ ਹੋ ਕਿਉਂਕਿ ਇਹ ਵੀ ਤਾਂ ਸੋਚਿਆ ਜਾ ਸਕਦਾ ਹੈ ਕਿ ਮੈਂ ਡਾਕਟਰ ਹਾਂ ਮੇਰੀ ਬੜੀ ਸੋਹਣੀ ਨੌਕਰੀ ਹੈ ਚੰਗਾ ਪ੍ਰੋਫੈਸ਼ਨ ਹੈ ਆਰਾਮ ਨਾਲ ਘਰ ਵੀ ਬੈਠਿਆ ਜਾ ਸਕਦਾ ਜਿਸ ਤਰ੍ਹਾਂ ਬਾਕੀ ਡਾਕਟਰ ਸਾਰੀਆਂ ਫੈਸਿਲਿਟੀਜ਼ ਅਵੇਲ ਕਰਦੇ ਨੇ ਬਿਲਕੁਲ ਬਿਲਕੁਲ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਨਾ ਹੋਰ ਜਦੋਂ ਅਸੀਂ ਉਦੋਂ ਸਾਨੂੰ ਅਰੈਸਟ ਵੀ ਕੀਤਾ ਤਾਂ ਸਾਨੂੰ ਪੁਲਿਸ ਵਾਲੇ ਵੀ ਹਰੇਕ ਆ ਕੇ ਪੁੱਛ ਰਿਹਾ ਸੀ ਵੀ ਤੁਸੀਂ ਚੰਗੇ ਭਲੇ ਪੜ੍ਹੇ ਲਿਖੇ ਆ ਤੁਸੀਂ ਇੰਨਾ ਪਿੱਛੇ ਕਿਉਂ ਡੰਡੇ ਖਾਨੇ ਫਿਰਦੇ ਹੋ ਤੁਹਾਡੇ ਤੋਂ ਆਪਦੀ ਡਾਕਟਰੀ ਨਹੀਂ ਕੀਤੀ ਜਾਂਦੀ ਆਪਦਾ ਪੇਟ ਨੀ ਭਰ ਲਿਆ ਜਾਂਦਾ ਤੁਸੀਂ ਇੰਨਾ ਪਿੱਛੇ ਕਿਉਂ ਲੜਦੇ ਪਏ ਹੋ ਇਹ ਸਵਾਲ ਤੁਹਾਡਾ ਬਿਲਕੁਲ ਸਹੀ ਹੈ ਆਉਂਦਾ ਵੀ ਹੈ ਬਿਲਕੁਲ ਸਾਡੇ ਮਤਲਬ ਜਿੱਥੇ ਕੁਛ ਫੈਮਿਲੀ ਸਪੋਰਟ ਕਰਦੀ ਹੈ ਤਾਂ ਫੈਮਿਲੀ ਦਾ ਕੁਛ ਹਿੱਸਾ ਵੀ ਹੈ ਜਿਹੜਾ ਮੈਨੂੰ ਕਹਿੰਦਾ ਕਿ ਤੂੰ ਚੰਗੀ ਭਲੀ ਡਾਕਟਰੀ ਕੀਤੀ ਹੈ ਤੂੰ ਕਿਉਂ ਨੀ ਕੈਨੇਡਾ ਜਾ ਕੇ ਅਮਰੀਕਾ ਜਾ ਕੇ ਸੈੱਟ ਹੋ ਜਾਂਦੀ ਤੂੰ ਕਿਉਂ ਉੱਥੇ ਡੰਡੇ ਖਾਣੀ ਫਿਰਦੀ ਹੈ ਤਾਂ ਮਤਲਬ ਇਹ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਬਟ ਦੂਜੇ ਪਾਸੇ ਜਿਵੇਂ ਆਪਣੀ ਗੱਲ ਕਹਾਂ ਵੀ ਮੈਂ ਕਿਉਂ ਹਾਲੇ ਵੀ ਇੱਥੇ ਟਿੱਕੀ ਹੋਈ ਹਾਂ ਤਾਂ ਇੱਕ ਤਾਂ ਮੈਨੂੰ ਭਗਤ ਸਿੰਘ ਦਾ ਉਹ ਕਿਹਾ ਕਿ ਜਦੋਂ ਤੱਕ ਮਜ਼ਦੂਰ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੋ ਜਾਂਦੀ ਹੈ ਨਾ ਤੇ ਜਿਹੜੀ ਉਹ ਲਾਈਨ ਹੈ ਕਿਤੇ ਨਾ ਕਿਤੇ ਮੈਨੂੰ ਉਹ ਬਹੁਤ ਇੰਸਪਾਇਰ ਕਰਦੀ ਹੈ ਕਿ ਹਾਂ ਜਿੰਨਾ ਚਿਰ ਕੋਈ ਕਿਸੇ ਨੂੰ ਇੱਕ ਬੰਦਾ ਕਿਸੇ ਦੂਜੇ ਬੰਦੇ ਨੂੰ ਲੁੱਟ ਰਿਹਾ ਤਾਂ ਮਤਲਬ ਮੈਂ ਤਾਂ ਨੀ ਐਟਲੀਸਟ ਚੈਨ ਨਾਲ ਬੈਠ ਸਕਦੀ ਦੂਜੀ ਗੱਲ ਜੋ ਮੈਨੂੰ ਹਮੇਸ਼ਾ ਇੰਸਪਾਇਰ ਕਰਦੀ ਹੈ ਜਦੋਂ ਮੈਂ ਕਿਸੇ ਨੂੰ ਮਰਦਿਆਂ ਦੇਖਦੀ ਹਾਂ ਤੇ ਮੈਂ ਦੇਖਦੀ ਹਾਂ ਕਿ ਉਸ ਬੰਦੇ ਦੇ ਪਿੱਛੇ ਚਾਰ ਪਰਿਵਾਰ ਦੇ ਮੈਂਬਰ ਦੋ ਕੋਈ ਦੋਸਤਾਂ ਚੋ ਕੋਈ ਇੰਨਾ ਸੋਸ਼ਲ ਸਰਕਲ ਤੇ ਉਸ ਤੋਂ ਪਿੱਛੇ ਕੋਈ ਨੀ ਬਟ ਦੂਜੇ ਪਾਸੇ ਮੈਨੂੰ ਲੱਗਦਾ ਕਿ ਮੈਂ ਇੱਦਾਂ ਦੀ ਮੌਤ ਨਹੀਂ ਮਰਨਾ ਚਾਹੁੰਦੀ ਮੈਂ ਆਪਣੀ ਜ਼ਿੰਦਗੀ ਚ ਜਿਉਂਦਿਆਂ ਜੀ ਇੰਨਾ ਕੁ ਕੁਛ ਕਰ ਜਾਣਾ ਚਾਹੁੰਦੀ ਹਾਂ ਇਸ ਜ਼ਿੰਦਗੀ ਨੂੰ ਇੰਨਾ ਕੁ ਵਰਥ ਬਣਾ ਲੈਣਾ ਚਾਹੁੰਦੀ ਹਾਂ ਤਾਂ ਕਿ ਮੇਰੇ ਮਰਨ ਤੋਂ ਬਾਅਦ ਉੱਥੇ ਕੋਈ ਮਤਲਬ ਹਜ਼ਾਰ ਬੰਦਾ ਦਸ ਹਜ਼ਾਰ ਬੰਦਾ ਇਸ ਗੱਲ ਨੂੰ ਯਾਦ ਜ਼ਰੂਰ ਕਰੇ ਕਿ ਬੰਦੇ ਨੇ ਲੋਕਾਂ ਲਈ ਕੋਈ ਕੰਮ ਕੀਤਾ ਤਾਂ ਮੈਂ ਕਹਿ ਰਹੀ ਹਾਲਾਂਕਿ ਸ਼ਾਇਦ ਕਿਸੇ ਨੂੰ ਲੱਗ ਸਕਦਾ ਕਿ ਇੱਥੇ ਵੀ ਮੈਂ ਬਹੁਤ ਸੈਲਫਿਸ਼ ਹਾਂ ਬਟ ਇਹ ਚੀਜ਼ ਹੈ ਜਿਹੜੀ ਮੈਨੂੰ ਇੰਸਪਾਇਰ ਕਰਦੀ ਹੈ ਤੇ ਮੈਨੂੰ ਇਸ ਕੰਮ 'ਚ ਲੱਗੇ ਰਹਿਣ 'ਚ ਬਹੁਤ ਹੈਲਪ ਕਰਦੀ ਆ ਬਹੁਤ ਅੱਛਾ ਸੰਤ ਰਾਮ ਉਦਾਸੀ ਹੋਰਾਂ ਦਾ ਇਹ ਗੀਤ ਹੈ ਕਿ ਮੇਰੀ ਮੌਤ ਤੇ ਨਾ ਰੋਇਓ ਮੇਰੀ ਸੋਚ ਨੂੰ ਬਚਾਇਓ ਸੋ ਮੇਰੀ ਸੋਚ ਨੂੰ ਬਚਾਇਓ ਮੇਰੇ ਲਹੂ ਦਾ ਕੇਸਰ ਰੇਤੇ 'ਚ ਨਾ ਰੁਲਾਇਓ ਬਿਲਕੁਲ ਬਿਲਕੁਲ ਜੀ ਬਹੁਤ ਅੱਛੇ ਸੋ ਅਗਲੀ ਜਿਹੜੀ ਮੈਂ ਗੱਲਬਾਤ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਕਿਉਂਕਿ ਤੁਸੀਂ RYA ਨਾਲ ਸੰਬੰਧਿਤ ਹੋ ਸੋ ਮੋਸਟਲੀ ਯੂਥ ਜਿਹੜਾ ਹੈ ਉਹ ਤੁਹਾਡੇ ਨਾਲ ਕੰਮ ਕਰਦਾ ਹੈ ਯੂਥ ਦੇ ਕੰਟੈਕਟ ਵਿੱਚ ਤੁਸੀਂ ਰਹਿੰਦੇ ਹੋ ਤੋ ਹਾਲ ਵਿੱਚ ਹੀ ਅਸੀਂ ਜਿਹੜਾ ਇੱਕ ਪਿਛਲੇ ਇੱਕ ਦੋ ਸਾਲਾਂ 'ਚ ਬੜੀ ਵੱਡੀ ਲਹਿਰ ਦੇਖੀ ਹੈ ਆਮ ਆਦਮੀ ਪਾਰਟੀ ਦੀ ਹਾਲਾਂਕਿ ਮੈਨੂੰ ਪਰਸਨਲੀ ਆਮ ਆਦਮੀ ਪਾਰਟੀ 'ਚ ਕੁਛ ਇੱਦਾਂ ਅਟਰੈਕਟਿਵ ਜਾਂ ਵੱਖਰਾ ਨਜ਼ਰ ਨਹੀਂ ਆਇਆ ਪਰ ਕਾਫੀ ਸਾਰਾ ਯੂਥ ਉੱਧਰ ਨੂੰ ਹੋ ਤੁਰਿਆ ਹੈ ਤੋ ਉਹ ਮੈਨੂੰ ਬਹੁਤ ਪਰੇਸ਼ਾਨ ਕਰਦੀ ਹੈ ਗੱਲ ਕਿ ਕੋਈ ਉਹਨਾਂ ਦੀ ਖਾਸ ਆਈਡੀਓਲੋਜੀ ਫਿਲੋਸਫੀ ਜਾਂ ਕੋਈ ਇੱਦਾਂ ਦੀ ਪੋਲਿਸੀ ਨਹੀਂ ਹੈ ਤੋ ਉਹਦੇ ਵਿੱਚ ਜਿਹੜੀਆਂ ਲੈਫਟ ਪਾਰਟੀਜ਼ ਨੇ ਉਹ ਯੂਥ ਨੂੰ ਇੰਗੇਜ ਕਰਨ ਵਾਸਤੇ ਉਹਨਾਂ ਦੀਆਂ ਕੀ ਨੀਤੀਆਂ ਨੇ ਜਾਂ ਆਉਣ ਵਾਲੇ ਸਮੇਂ 'ਚ ਕੀ ਹੋਣ ਜਾ ਰਿਹਾ ਕਿ ਲੈਫਟ ਵੱਲ ਨੂੰ ਜਿਹੜਾ ਯੂਥ ਹੈ ਜ਼ਿਆਦਾ ਇੰਗੇਜ ਹੋ ਸਕੇ ਬਿਲਕੁਲ ਬਿਲਕੁਲ ਤੁਹਾਡੀ ਇਸ ਸਵਾਲ ਤੁਹਾਡਾ ਬਹੁਤ ਵਧੀਆ ਇਹ ਸੱਚਮੁੱਚ ਹੋਇਆ ਕਿ ਪਿਛਲੇ ਦੌਰ ਚ ਆਪ ਦਾ ਬਹੁਤ ਜਿਹੜਾ ਝੁਕਾਵ ਹੈ ਨੌਜਵਾਨਾਂ ਚ ਆਇਆ ਬਟ ਇੱਥੇ ਕਿਤੇ ਨਾ ਕਿਤੇ ਆਪਾਂ ਨੂੰ ਨੌਜਵਾਨਾਂ ਦੀ ਮਾਨਸਿਕਤਾ ਸਮਝਣ ਦਾ ਵਧੀਆ ਮੌਕਾ ਮਿਲਦਾ ਕਿ ਸਾਡਾ ਯੂਥ ਚੇਂਜ ਚਾਹੁੰਦਾ ਉਹ ਕਾਂਗਰਸ ਬੀਜੇਪੀ ਤੋਂ ਬਾਅਦ ਕੋਈ ਤੀਜਾ ਵਧੀਆ ਚੇਂਜ ਚਾਹੁੰਦਾ ਹਾਂ ਇੱਕ ਦੌਰ ਚ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਆਪ ਉਹ ਪਲੇਟਫਾਰਮ ਹੈ ਜਿੱਥੇ ਉਹਨਾਂ ਨੂੰ ਉਹ ਚੇਂਜ ਮਿਲ ਸਕਦਾ ਹੈ ਨਾ ਜਿਹੜਾ ਉਹ ਬਦਲਾਵ ਦੇਸ਼ ਚ ਆ ਸਕਦਾ ਬਟ ਮੈਨੂੰ ਲੱਗਦਾ ਹੌਲੀ ਹੌਲੀ ਹੁਣ ਉਹ ਤਾਂ ਲੋਕਾਂ ਸਾਹਮਣੇ ਕਲੀਅਰ ਹੋ ਰਿਹਾ ਕਿ ਜਿੰਨਾ ਆਸਾਂ ਨਾਲ ਲੋਕ ਉੱਧਰ ਨੂੰ ਗਏ ਸੀ ਉਹ ਮੈਨੂੰ ਲੱਗਦਾ ਲੋਕਾਂ ਦੀਆਂ ਆਸਾਂ ਹੌਲੀ ਹੌਲੀ ਧੁੰਦਲੀਆਂ ਪੈ ਰਹੀਆਂ ਨੇ ਦੂਜੇ ਪਾਸੇ ਜਿੱਥੋਂ ਤੱਕ ਲੈਫਟ ਮੂਵਮੈਂਟ ਦੀ ਗੱਲ ਹੈ ਕਿ ਅਸੀਂ ਇੱਕ ਦੌਰ ਚ ਕਿਤੇ ਨਾ ਕਿਤੇ ਪਛੜ ਗਏ ਸੀ ਯੂਥ ਨੂੰ ਨਾਲ ਲੈ ਕੇ ਚੱਲਣ ਚ ਬਟ ਹੁਣ ਫੇਰ ਅਸੀਂ ਦੇਖ ਰਹੇ ਹਾਂ ਹੌਲੀ ਹੌਲੀ ਕਿ ਯੂਥ ਫਿਰ ਲੈਫਟ ਨੂੰ ਰਿਕੋਗਨਾਈਜ਼ ਕਰ ਰਿਹਾ ਮੈਂ
ਚੰਡੀਗੜ੍ਹ ਦੀ ਤੁਹਾਨੂੰ ਐਗਜ਼ਾਮਪਲ ਦੇਵਾਂ, ਅਸੀਂ ਜਿਹੜੀ ਚੰਡੀਗੜ੍ਹ ਸਾਡੀ ਯੂਟੀ ਕਮੇਟੀ ਦੀ ਟੀਮ ਹੈ, ਅਸੀਂ ਸਾਰੇ ਦੇ ਸਾਰੇ ਹੀ ਮਤਲਬ ਅੰਡਰ 35 ਈਅਰਸ ਹੈਗੇ ਆ, ਜਿੰਨੀ ਸਾਡੀ ਟੀਮ ਹੈ ਜਿਹੜੀ ਇਸ ਪਾਰਟੀ ਨੂੰ ਲੀਡ ਕਰ ਰਹੀ ਹੈ ਇੱਥੇ, ਹੈ ਨਾ। ਸਾਡੇ ਜਿਹੜੇ ਸੈਕਟਰੀ ਹੈ ਇੱਥੋਂ ਦੇ ਉਹ 35 ਈਅਰਸ ਓਲਡ ਨੇ, ਤੇ ਉਸ ਤੋਂ ਬਾਕੀ ਸਾਰੇ ਉਸ ਤੋਂ ਥੱਲੇ ਨੇ। ਤੇ ਇੱਥੇ ਮਤਲਬ ਸਾਨੂੰ ਹੁਣ ਸਮਝ ਆ ਰਹੀ ਹੈ ਕਿ ਕਿਤੇ ਨਾ ਕਿਤੇ ਅਸੀਂ ਮੈਥਡ ਹੀ ਲੈ ਕਰ ਰਹੇ ਸੀ ਕਿ ਅਸੀਂ ਯੂਥ ਨੂੰ ਨਾਲ ਨਹੀਂ ਸੀ ਲੈ ਪਾ ਰਹੇ, ਬਟ ਹੁਣ ਜਿੱਦਾਂ ਦੀਆਂ ਅਸੀਂ ਮੁੱਦਿਆਂ ਨੂੰ ਲੈ ਕੇ ਚੱਲੇ ਹੋਏ ਹਾਂ, ਅਸੀਂ ਰਾਈਟ ਟੂ ਇੰਪਲੋਇਮੈਂਟ ਦੇ ਸਵਾਲ ਤੇ ਇੱਕ ਵੱਡੀ ਕੰਪੇਨ ਪਿਛਲੇ ਸਾਲਾਂ 'ਚ ਚੰਡੀਗੜ੍ਹ 'ਚ ਚਲਾਈ, ਰਾਈਟ ਟੂ ਐਜੂਕੇਸ਼ਨ ਦੇ ਨਾਮ ਤੇ ਜੋ ਇੱਥੇ ਸਾਡੇ ਮਜ਼ਦੂਰ ਮਤਲਬ ਤਬਕਿਆਂ ਦੇ ਬੱਚਿਆਂ ਨਾਲ ਜੋ ਖਿਲਵਾੜ ਕੀਤਾ ਜਾਂਦਾ ਕਿ ਤੁਸੀਂ ਅੱਠਵੀਂ ਤੱਕ ਕਿਸੇ ਨੂੰ ਫੇਲ ਨਾ ਕਰੋ, ਉਸ ਤੋਂ ਬਾਅਦ ਨੌਵੀਂ 'ਚ ਸਾਰੇ ਝਾੜ ਦਿਓ ਤਾਂ ਕਿ ਮਜ਼ਦੂਰਾਂ ਦੇ ਬੱਚੇ ਅੱਗੇ ਪੜ੍ਹੀ ਨਾ ਪਾਉਣ, ਇਹ ਜਿਹੜੇ ਸਾਰੇ ਚਲਾਏ ਜਾ ਰਹੇ ਨੇ ਨੀਤੀ, ਇਹਨਾਂ ਦੇ ਖਿਲਾਫ਼ ਜਦੋਂ ਅਸੀਂ ਖੜੇ ਹਾਂ ਤਾਂ ਸਾਡੇ ਕੋਲ ਵੱਡੀ ਗਿਣਤੀ 'ਚ ਜਿਹੜਾ ਯੂਥ ਹੈ ਉਹ ਸਾਡੀ ਸਪੋਰਟ 'ਚ ਆ ਰਿਹਾ। ਤੇ ਮੈਨੂੰ ਲੱਗਦਾ ਜੋ ਹਾਲਤ ਦੇਸ਼ ਦੀ ਬਣ ਰਹੀ ਹੈ, ਅੱਗੇ ਨੇੜਲੇ ਭਵਿੱਖ 'ਚ ਆਸ ਹੈ ਕਿ ਯੂਥ ਲੈਫਟ ਨਾਲ ਵੱਡੀ ਗਿਣਤੀ 'ਚ ਆਵੇਗਾ ਤੇ ਅਸੀਂ ਕੋਈ ਵੱਡਾ ਚੇਂਜ ਲਿਆਉਣ 'ਚ ਸਫਲ ਹੋਵਾਂਗੇ। ਜੀ ਬਹੁਤ ਅੱਛੇ। ਤੋ ਆਖਿਰ ਵਿੱਚ ਮੈਂ ਚਾਹਾਂਗੀ ਕਿ ਤੁਸੀਂ ਅਗਰ ਇੱਥੇ ਸਾਡੇ ਸਰੋਤਿਆਂ ਦੇ ਨਾਮ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਨਿਊਜ਼ੀਲੈਂਡ 'ਚ, ਖਾਸ ਕਰਕੇ ਇੱਥੇ ਨਿਊਜ਼ੀਲੈਂਡ ਦੇ ਇਸ ਵਕਤ ਜਿਹੜੇ ਅੰਕੜੇ ਨੇ, ਜਿਹੜੇ ਬਾਹਰਲੇ ਦੇਸ਼ਾਂ ਤੋਂ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਨੇ ਉਹ ਭਾਰਤ ਤੋਂ ਸਭ ਤੋਂ ਜ਼ਿਆਦਾ ਆਉਂਦੇ ਨੇ ਇੱਥੇ, ਬਹੁਤ ਵੱਡੀ ਗਿਣਤੀ ਹੈ। ਉਸ ਤੋਂ ਬਾਅਦ ਦੂਸਰੇ ਨੰਬਰ ਤੇ ਚਾਈਨਾ ਹੈ। ਤੋ ਉਹ ਜਿਹੜਾ ਯੂਥ ਇੱਥੇ ਆਉਂਦਾ ਹੈ ਖਾਸ ਤੌਰ ਤੇ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਮੈਂ ਚਾਹਾਂਗੀ ਕਿ ਤੁਸੀਂ ਜ਼ਰੂਰ ਕੋਈ ਸੰਦੇਸ਼ ਦਿਓ ਸਾਡੇ ਸਰੋਤਿਆਂ ਦੇ ਨਾਮ। ਬਿਲਕੁਲ, ਇੰਡੀਆ 'ਚ ਪ੍ਰੋਬਲਮ ਕੀ ਹੈ ਕਿ ਸਾਡੇ ਯੂਥ ਨੂੰ ਲੱਗ ਰਿਹਾ ਕਿ ਅਸੀਂ ਪੜ੍ਹ ਲਿਖ ਰਹੇ ਹਾਂ ਬਟ ਸਾਨੂੰ ਕੋਈ ਜੋਬ ਮਿਲ ਨਹੀਂ ਰਹੀ, ਸ਼ਾਇਦ ਬਾਹਰ ਜਾ ਕੇ ਕੋਈ ਫਿਊਚਰ ਬਣ ਜੇ, ਉਸ ਆਸ 'ਚ ਸਾਡਾ ਯੂਥ ਬਾਹਰ ਵੱਲ ਨੂੰ ਜਾ ਰਿਹਾ ਕਿ ਚਲੋ ਇੰਡੀਆ ਦਾ ਜੋ ਸਿਸਟਮ ਹੈ ਅਸੀਂ। ਬਿਲਕੁਲ, ਤੇ ਮੈਂ ਕਹਿ ਰਹੀ ਸੀ ਕਿ ਸਾਡਾ ਯੂਥ ਵੱਡੀ ਗਿਣਤੀ 'ਚ ਇੱਥੋਂ ਮਾਈਗ੍ਰੇਟ ਕਰਦਾ ਰੁਜ਼ਗਾਰ ਦੇ ਸਵਾਲ ਤੇ ਲੈ ਕੇ, ਐਜੂਕੇਸ਼ਨ ਦੇ ਸਵਾਲ ਤੇ ਲੈ ਕੇ ਕਿ ਸ਼ਾਇਦ ਉੱਥੇ ਸਾਨੂੰ ਇੱਕ ਬੈਟਰ ਲਾਈਫ ਮਿਲ ਸਕੇ। ਬਟ ਸਾਨੂੰ ਇੱਥੇ ਸਮਝਣਾ ਪਊਗਾ ਕਿ ਅਸੀਂ ਮਤਲਬ ਵਰਕਿੰਗ ਕਲਾਸ ਦਾ ਪਾਰਟ ਹਾਂ, ਜੋ ਸਾਡਾ ਯੂਥ ਇੱਥੋਂ ਜਾਂਦਾ ਹੈ ਕੋਈ ਉੱਥੇ ਅਯਾਸ਼ੀ ਕਰਨ ਤਾਂ ਜਾਂਦਾ ਨਹੀਂ, ਆਫਟਰ ਆਲ ਕੰਮ ਦੀ ਭਾਲ 'ਚ ਜਾਂਦਾ। ਤੇ ਜਦੋਂ ਅਸੀਂ ਵਰਕਿੰਗ ਕਲਾਸ ਹਾਂ ਤਾਂ ਵਰਕਿੰਗ ਕਲਾਸ ਤਾਂ ਸਾਰੀ ਦੁਨੀਆਂ ਦੀ ਇੱਕੋ ਜਿਹੀ ਹੁੰਦੀ ਹੈ, ਜੇ ਇੱਥੇ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਆਪਣੇ ਕੰਮ ਲਈ ਆਪਣੇ ਹੱਕਾਂ ਲਈ, ਤਾਂ ਨਿਊਜ਼ੀਲੈਂਡ 'ਚ ਵੀ ਤਾਂ ਵਰਕਿੰਗ ਕਲਾਸ ਨੂੰ ਮਿਹਨਤ ਕਰਨੀ ਪੈਂਦੀ ਹੈ। ਜਿੱਥੇ ਜਿੱਦਾਂ ਹੁਣ ਪਿਛਲੇ ਦੌਰ 'ਚ ਅਸੀਂ ਦੇਖਿਆ ਆਸਟ੍ਰੇਲੀਆ 'ਚ ਇੱਕ ਮਤਲਬ ਵੱਡਾ ਸਵਾਲ ਆਇਆ ਕਿ ਨਸਲੀ ਹਮਲੇ ਹੋ ਰਹੇ ਨੇ ਜੀ, ਕਿਤੇ ਨਾ ਕਿਤੇ ਉੱਥੋਂ ਦੇ ਸਿਟੀਜ਼ਨ ਨੂੰ ਲੱਗ ਰਿਹਾ ਕਿ ਇੰਡੀਆ ਤੋਂ ਆ ਕੇ ਲੋਕ ਘੱਟ ਪੈਸਿਆਂ 'ਚ ਇੱਥੇ ਕੰਮ ਕਰ। Your balance is 8. ਮੈਂ ਸਰੋਤਿਆਂ ਕੋਲੋਂ ਮਾਫ਼ੀ ਚਾਹਾਂਗੀ ਕਿ ਸ਼ਾਇਦ ਨਵਕਿਰਨ ਕਿਸੇ ਐਸੇ ਏਰੀਆ 'ਚ ਨੇ ਕਿ ਉੱਥੇ ਰੇਂਜ ਦੀ ਪ੍ਰੋਬਲਮ ਹੋਏਗੀ ਜਾਂ ਕਵਰੇਜ ਦੀ, ਸੋ ਬਾਰ ਬਾਰ ਕਾਲ ਡਰੋਪ ਹੋ ਰਹੀ ਹੈ। ਮੈਂ ਇੱਕ ਵਾਰੀ ਲਾਸਟ ਫੇਰ ਟਰਾਈ ਕਰਦੀ ਹਾਂ ਉਹਨਾਂ ਨੂੰ ਦੁਬਾਰਾ ਕਾਲ ਕਰਨ ਦੀ।
ਹਾਂਜੀ ਨਵਕਿਰਨ ਇੱਕ ਵਾਰ ਫਿਰ ਤੁਸੀਂ ਰੇਡੀਓ ਇਨਕਲਾਬ ਤੇ ਹੋ ਗਏ ਹੋ ਤੋ ਤੁਸੀਂ ਮੈਸੇਜ ਦੇ ਰਹੇ ਸੀਗੇ ਵਿਦਿਆਰਥੀਆਂ ਦੇ ਨਾਮ ਇੱਥੇ ਜਿਹੜੇ ਨੇ ਹਾਂਜੀ ਮੇਰੇ ਸਾਰੇ ਮਤਲਬ ਇੰਡੀਆ ਦੇ ਸਟੂਡੈਂਟਸ ਜਿਹੜੇ ਵੱਖ ਵੱਖ ਦੇਸ਼ਾਂ ਚ ਬੈਠੇ ਉਹਨਾਂ ਨੂੰ ਸਾਰਿਆਂ ਨੂੰ ਇਹੀ ਮੈਸੇਜ ਹੈ ਕਿ ਤੁਸੀਂ ਜਿੱਥੇ ਵੀ ਹੋ ਹਰ ਜਗ੍ਹਾ ਉੱਥੋਂ ਦੀ ਵਰਕਿੰਗ ਕਲਾਸ ਦੇ ਨਾਲ ਮਿਲ ਕੇ ਸੰਘਰਸ਼ ਕਰੋ ਬਜਾਏ ਕਿ ਕੋਈ ਘੱਟ ਵੇਜ ਤੇ ਕੰਮ ਕਰਕੇ ਤੁਹਾਨੂੰ ਲੱਗੇ ਕਿ ਇੰਡੀਆ ਚ ਜਦੋਂ ਭੇਜਾਂਗੇ ਤਾਂ ਪੈਸੇ ਜ਼ਿਆਦਾ ਬਣ ਜਾਣੇ ਨੇ ਇਹਨਾਂ ਚੀਜ਼ਾਂ ਨੂੰ ਭੁੱਲ ਕੇ ਤੁਸੀਂ ਜਿੱਥੇ ਹੋ ਉੱਥੋਂ ਦਾ ਪਾਰਟ ਬਣੋ ਕਿਉਂਕਿ ਲੜੇ ਬਿਨਾਂ ਕੁਛ ਨਹੀਂ ਮਿਲਣਾ ਜੇ ਹਿੰਦੁਸਤਾਨ ਚ ਨਹੀਂ ਕੁਛ ਮਿਲਿਆ ਲੜੇ ਬਿਨਾਂ ਤੁਹਾਨੂੰ ਬਾਹਰ ਜਾਣਾ ਪਿਆ ਮਿਲਣਾ ਉੱਥੇ ਵੀ ਲੜੇ ਬਿਨਾਂ ਕੁਛ ਨਹੀਂ ਤਾਂ ਸਾਡਾ ਸਾਨੂੰ ਇਹ ਗੱਲ ਸਮਝ ਨਹੀਂ ਪਵੇਗੀ ਕਿ ਸਾਰੀ ਵਰਕਿੰਗ ਕਲਾਸ ਸਾਰੀ ਦੁਨੀਆਂ ਦੀ ਇੱਕੋ ਜਿਹੀ ਹੈ ਤੇ ਸਾਨੂੰ ਲੜ ਕੇ ਹੀ ਆਪਣੇ ਹੱਕ ਮਿਲਣੇ ਨੇ ਵਰਕਿੰਗ ਕਲਾਸ ਚ ਇਸ ਕਰਕੇ ਤੁਸੀਂ ਬੇਸ਼ਕ ਨਿਊਜ਼ੀਲੈਂਡ ਚ ਬੈਠੇ ਹੋ ਤੁਸੀਂ ਬੇਸ਼ਕ ਆਸਟ੍ਰੇਲੀਆ ਚ ਬੈਠੇ ਹੋ ਕੈਨੇਡਾ ਚ ਬੈਠੇ ਹੋ ਜਾਂ ਤੁਸੀਂ ਇੰਡੀਆ ਚ ਬੈਠੇ ਹੋ ਤੁਹਾਨੂੰ ਆਪਣੇ ਹੱਕਾਂ ਲਈ ਲੜਨਾ ਪੈਣਾ ਵਰਕਿੰਗ ਕਲਾਸ ਦੀ ਯੂਨਿਟੀ ਬਣਾ ਕੇ ਰੱਖਣੀ ਪੈਣੀ ਹੈ ਤਾਂ ਹੀ ਅਸੀਂ ਮਤਲਬ ਜ਼ਿੰਦਗੀ ਇੱਕ ਜਿਹੜਾ ਸੁਪਨਾ ਭਗਤ ਸਿੰਘ ਗੁਰਿਆਂ ਨੇ ਦੇਖਿਆ ਸੀ ਉਹਨੂੰ ਬਣਾਉਣ ਚ ਸਫਲ ਹੋਵਾਂਗੇ ਬਿਲਕੁਲ ਜੀ ਬਹੁਤ ਬਹੁਤ ਸ਼ੁਕਰੀਆ ਟਾਈਮ ਦੇਣ ਲਈ ਤੋ ਆਉਂਦੇ ਸਮੇਂ ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਨਾਲ ਰਾਬਤਾ ਬਣਾ ਕੇ ਰੱਖੀਏ ਰੇਡੀਓ ਇਨਕਲਾਬ ਦੇ ਮਾਧਿਅਮ ਤੋਂ ਬਹੁਤ ਬਹੁਤ ਧੰਨਵਾਦ ਅਨੂ ਜੀ ਸ਼ੁਕਰੀਆ ਜੀ ਤੋ ਦੋਸਤੋ ਇਹ ਸਨ ਡਾਕਟਰ ਨਵਕਿਰਨ ਨੱਤ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤੋ ਆਉਂਦੇ ਟਾਈਮ ਚ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਜੁਝਾਰੂ ਸਰਗਰਮ ਪਰਸਨੈਲਿਟੀਜ਼ ਨੇ ਉਹਨਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਰਹੀਏ ਸਾਥੀਓ ਤੁਸੀਂ ਸੁਣ ਰਹੇ ਹੋ ਪ੍ਰੋਗਰਾਮ ਰੇਡੀਓ ਇਨਕਲਾਬ ਤੋ ਅਗਲਾ ਜਿਹੜਾ ਵਿਸ਼ਾ ਹੈ ਅਸੀਂ ਕੁਛ ਅਰਸਾ ਪਹਿਲੇ ਸ਼ੁਰੂ ਕੀਤੀ ਸੀਗੀ ਕੇਸ ਸਟੱਡੀਜ਼ ਜਿਹੜੀਆਂ ਛਪੀਆਂ ਨੇ ਰਿਡਿਊਸ ਟੂ ਐਸ਼ਜ਼ ਨਾਮ ਦੀ ਇੱਕ ਪੁਸਤਕ ਜਿਹੜੀ ਕਿ 2003 ਵਿੱਚ ਆਈ ਸੀ ਇਹਦੇ ਲਿਖਾਰੀ ਹਨ ਰਾਮ ਨਾਰਾਇਣ ਕੁਮਾਰ ਜਿਹੜੇ ਕਿ ਨੇਪਾਲ ਬੇਸਡ ਹਨ ਔਰ ਇਹਨਾਂ ਦੇ ਕੋ ਰਾਈਟਰਸ ਹਨ ਅਮਰੀਕ ਸਿੰਘ ਅਸ਼ੋਕ ਅਗਰਵਾਲ ਅਤੇ ਜਸਕਰਨ ਕੌਰ ਇਹ ਜਸਕਰਨ ਕੌਰ ਜਿਹੜੇ ਨੇ ਇਹ ਮੇਰੇ ਖਿਆਲ US ਬੇਸਡ ਨੇ ਤੋ ਇਹਨਾਂ ਦਾ ਇੱਕ ਹੋਰ ਵੀ ਉੱਥੇ ਗਰੁੱਪ ਹੈ ਨੋਟ ਫੋਰ ਚੈਰਿਟੀ ਗਰੁੱਪ ਹੈ ਜੀ ਇਨਸਾਫ਼ ਤੋ ਉਹ ਵੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗੀ ਕਿ ਯੂਟਿਊਬ ਤੇ ਇਨਸਾਫ਼ ਗਰੁੱਪ ਦੀਆਂ ਬਹੁਤ ਸਾਰੀਆਂ ਵੀਡੀਓਜ਼ ਮੌਜੂਦ ਨੇ ਉਹ ਵੀ ਤੁਸੀਂ ਜ਼ਰੂਰ ਦੇਖੋ ਕਿ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਹਿਊਮਨ ਰਾਈਟਸ ਵਾਸਤੇ ਸਾਰੇ ਲੋਕ ਤੋ ਇਹ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਜਿਹੜਾ ਇੱਕ ਮਨੁੱਖਤਾ ਵਾਸਤੇ ਇੱਕ ਬਹੁਤ ਵੱਡਾ ਕੰਟਰੀਬਿਊਸ਼ਨ ਕੀਤਾ ਕਿ ਜਿਹੜੀਆਂ 84 ਤੋਂ ਬਾਅਦ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਲੋਕਾਂ ਨੂੰ ਪਹਿਲਾਂ ਤਾਂ ਡਿਸਅਪੀਅਰ ਕਰ ਦਿੱਤਾ ਜਾਂਦਾ ਸੀਗਾ ਬਿਲਕੁਲ ਇਨੋਸੈਂਟ ਭੋਲੇ ਭਾਲੇ ਨਿਰਦੋਸ਼ ਲੋਕ ਜਿਨ੍ਹਾਂ ਦਾ ਕਿ ਕੋਈ ਪੋਲੀਟੀਕਲ ਕਨੈਕਸ਼ਨ ਨਹੀਂ ਹੈ ਕਿਤੇ ਕਿਸੇ ਮਿਲੀਟੈਂਸੀ ਨਾਲ ਕੋਈ ਸੰਬੰਧ ਨਹੀਂ ਹੈ ਉਹਨਾਂ ਕਾਫੀ ਸਾਰੇ ਲੋਕਾਂ ਦਾ ਉਹਨਾਂ ਨੂੰ ਡਿਸਅਪੀਅਰ ਕਰਕੇ ਪੁਲਿਸ ਟੋਰਚਰ ਕਰਕੇ ਫਿਰ ਇਨਕਾਊਂਟਰ ਬਣਾ ਕੇ ਉਹਨਾਂ ਨੂੰ ਮਾਰ ਦਿੰਦੀ ਰਹੀ ਹੈ ਔਰ ਘਰਦਿਆਂ ਨੂੰ ਉਦੋਂ ਹੀ ਪਤਾ ਲੱਗਦਾ ਸੀਗਾ ਜਦੋਂ ਕਿਸੇ ਅਖਬਾਰ 'ਚ ਖਬਰ ਛਪਦੀ ਹੈ ਕਿ ਪੁਲਿਸ ਮੁਕਾਬਲੇ 'ਚ ਫਲਾਨਾ ਫਲਾਨਾ ਵਿਅਕਤੀ ਮਾਰਿਆ ਗਿਆ ਤੋ ਉਹ ਸਾਰੀਆਂ ਜਿਹੜੇ ਲਾਸ਼ਾਂ ਦਾ ਹਿਸਾਬ ਕਿਤਾਬ ਉਹਨਾਂ ਨੇ ਉਸ ਵਕਤ ਸ਼ੁਰੂ ਕੀਤਾ ਔਰ ਆਪ ਵੀ ਉਹਨਾਂ ਨੇ ਇਹਦੀ ਕੀਮਤ ਇਸੇ ਹੀ ਤਰ੍ਹਾਂ ਅਦਾ ਕੀਤੀ ਜਿਸ ਤਰ੍ਹਾਂ ਉਹ ਜਿਹੜੀਆਂ ਲਾਸ਼ਾਂ ਦਾ ਹਿਸਾਬ ਕਿਤਾਬ ਮੰਗ ਰਹੇ ਸੀਗੇ ਉਹਨਾਂ ਨੂੰ ਵੀ ਉਸੇ ਤਰ੍ਹਾਂ ਇੱਕ ਲਾਸ਼ ਬਣਾ ਦਿੱਤਾ ਗਿਆ ਤੋ ਇਹ ਕਿਤਾਬ ਵਿੱਚ ਉਹ ਸਾਰਾ ਵਿਓਰਾ ਜਿਹੜਾ ਉਹਨਾਂ ਨੇ ਡਾਕੂਮੈਂਟ ਕੀਤਾ ਤੋ ਅਗਰ ਕਿਸੇ ਸਰੋਤੇ ਨੂੰ ਇਹ ਕਿਤਾਬ ਚਾਹੀਦੀ ਹੈ ਸਾਡੇ ਕੋਲ ਇੰਗਲਿਸ਼ 'ਚ ਇਹਦਾ PDF ਮੌਜੂਦ ਹੈ ਤੋ ਅਸੀਂ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ ਤੁਸੀਂ ਜ਼ਰੂਰ ਸਾਡੇ ਨਾਲ ਰਾਬਤਾ ਕਰ ਸਕਦੇ ਹੋ ਪ੍ਰੋਗਰਾਮ ਤੋਂ ਬਾਅਦ ਸਟੂਡੀਓ ਦਾ ਨੰਬਰ 815-8100 ਜਾਂ ਕਿਸੇ ਵੀ ਵਕਤ ਤੁਸੀਂ ਭਾਰਤੀ ਜੀ ਨੂੰ ਮੋਬਾਈਲ 'ਤੇ ਕੰਟੈਕਟ ਕਰ ਸਕਦੇ ਹੋ 02-111-5745 ਤੋ ਅੱਜ ਦੀ ਜਿਹੜੀ ਕੇਸ ਸਟੱਡੀ ਹੈ ਇਹ ਹੈ ਜੀ ਸੁਖਦੇਵ ਸਿੰਘ ਨਾਮਕ ਨੌਜਵਾਨ 23 ਸਾਲਾਂ ਦੀ ਇਹਨਾਂ ਦੀ ਉਮਰ ਔਰ ਸ਼ਹਿਜ਼ਾਦਾ ਵਿਲੇਜ ਜਿਹੜਾ ਪਿੰਡ ਹੈ ਸ਼ਹਿਜ਼ਾਦਾ ਉੱਥੋਂ ਦੇ ਨੇ ਇਹ ਪਿੰਡ ਪੈਂਦਾ ਹੈ ਜੀ ਕੱਥੂ ਨੰਗਲ ਪੁਲਿਸ ਸਟੇਸ਼ਨ ਜਿਹੜਾ ਕੱਥੂ ਨੰਗਲ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪੈਂਦਾ ਹੈ ਉੱਥੋਂ ਦੇ ਸਨ ਇਹ ਔਰ ਇਹਨਾਂ ਦੇ ਪਿਤਾ ਸੰਤਾ ਸਿੰਘ ਉਹਨਾਂ ਦਾ ਨਾਮ ਹੈ ਮਜ਼ਹਬੀ ਸਿੱਖ ਪਰਿਵਾਰ ਹੈ ਔਰ ਇਹਨਾਂ ਦੀ ਕੋਈ 4-5 ਏਕੜ
जमीन है खेती वाही का कम है इन्हों का तो सुखदेव सिंह ने जड़े इन्होंने अपना दसवीं की पढ़ाई खत्म करके उस तो बाद फार्मेसी का डिप्लोमा किया होया सी और उस तो बाद इन्हों रोजगार भी मिल गया लागे पिंड इन्हों का बिचला किला लाल सिंह जड़ा कि बटाला सब डिविजन जिला गुरदासपुर च पैंदा उत्थे एक डॉक्टर के क्लिनिक च एज एन असिस्टेंट काम करन लग गए तो नाल ही नाल इन्हों गायकी का शौक सी तो गाँवे सन इस्टैबलिश्ड सन उस वक्त एज ए गायक अपने इलाके च तो इन्हों व्याहां शादियां ते फंक्शंस च परफॉर्म करन लई सद लिया जांदा सी उस जल्दी उस तो बाद इन्हों का विआह होया लविंदर कौर इन्हों की जीवन साथन का नाम सी और दो छोटे छोटे दो बच्चे एक लड़का लड़की इन्हों का और इन्हों के घर दसते ने कि इन्हों की कोई भी सियासी बैकग्राउंड कोई पोलिटिकल बैकग्राउंड नहीं ना ही कभी इन्हों का किसी क्राइम नाल कोई कनैक्शन ना कभी अरैसट किए गए मतलब कि बिल्कुल साफ सुथरी बेदाग जिंदगी है ये जी इंसीडेंट है 1 दिसंबर 1992 की गल है जब इन्हों किसी विआह ते चेतनपुरा पिंड है अमृतसर डिस्ट्रिक्ट उत्थे इन्हों परफॉर्म करन लई बुलाया गया 1 दिसंबर 1992 तो उत्थे नाल ही एक पिंड है जी खास जिथे कि इन्हों की कोई रिश्तेदारी भी है सो 1 दिसंबर नू परफॉर्मेंस तो बाद 2 दिसंबर नू अपने रिश्तेदारा नू मिलन चले गए उत्थों उस पिंड चो इन्हों अमृतसर की जिहड़ी पुलिस है गिरफ्तार करके मजीठा जिहड़ा पुलिस स्टेशन है उत्थे ले जांदी है तो जाहिर है कि घर वापस नहीं आए घरदियां नूं फिकर होएगी चिंता होएगी पता लगा के इन्होंने 2 दिन बाद फिर इन्हां दी जिहड़ी बीवी है लविंदर कौर और नाल लविंदर कौर की भैन है हरजिंदर कौर उन्हां नूं ये मिलन आउंदियां ने मजीठा पुलिस स्टेशन च तो उस वक्त पुलिस इन्हां नूं मिलन दिंदी है तो नाल इन्हां नूं दसदी है कि इन्हां नूं किसी शक के तहत असी गिरफ्तार किया तो हले साड़ी तफतीश चल रही है जो इन्होंने स्टेटमेंट्स दित्तियां ने वो असी सारियां वेरीफाई करनियां ने वो करके सारी कार्रवाई कुछ क दिनों तक इन्हों छड़ देवांगे तो जिहड़ी इन्हां दे वाइफ है लविंदर कौर वो अगले या उस तो दूसरे एक दिन वापस फिर उत्थे मजीठा पुलिस स्टेशन जांदी है मिलन उन्हां नूं पता करन के कित्थों तक सिलसिला पहुंचिया तो उस वक्त उत्थे जिहड़े कर्मचारी मौजूद ने वो इन्हां नूं दसदे ने कि सुखदेव सिंह इस वक्त इत्थे नहीं है उन्हां नूं अमृतसर लै गए ने इंटरोगेशन वास्ते और तुसीं उन्हां नूं दोबारा नहीं मिल सकते तो ये जी 4 या 4 दिसंबर की यह गल है तो उस तो बाद फिर 17 दिसंबर 1992 नू अखबारां च रिपोर्टां छपदियां ने और वो जिहड़ियां रिपोर्ट्स छपदियां ने वो पुलिस ने जो जिस तरह अखबारां नू जो अपना वर्शन दिता है उहदे आधार ते रिपोर्ट्स छपियां ने इनकाउंटर बारे रिपोर्ट छपदी है कि प्यारा सिंह जिहड़ा कि शिंगारा सिंह दा पुत्तर है सुल्तानविंड पिंड अमृतसर जिले तो यह प्यारा सिंह एक मिलीटेंट है ओ पुलिस उन्हां नूं एस्कॉर्ट करके कितें ले जा रही सी किसे ऐसे थां ते जिथे बहुत सारे हथियार स्टोर्ड ने सो ओ हथियारां दी सू पुलिस नूं मिली है तो प्यारा सिंह उन्हां नूं उत्थे लैके जा रहे ने हथियार जिहड़े कॉन्फिसकेट करन लई तो रस्ते विच एक होर मिलीटेंट जिहदा नां सुखदेव सिंह है शहजादा पिंड दा है उहदा जिहड़ा उपनाम इन्होंने एलायस दस्सिया है कि हाकम सिंह है वह जिहड़ा मिलीटेंट सुखदेव सिंह उन्हें सारे काफले ते हमला कर दिता है क्योंकि वह प्यारा सिंह नूं बचा के लै जाना चाहुंदा है छुड़ा के पुलिस कोलो तो उत्थे पुलिस ने इनकाउंटर किया पुलिस मुकाबला किया जिहदे विच के दोनों ही मिलीटेंट सुखदेव सिंह और प्यारा सिंह नूं मार दिता गया और जदों तक यह रिपोर्ट खबर जिहड़ी अखबारां च छपदी है उदों तक इन्हां दा अंतम संस्कार किया जा चुकिया सीगा और परिवारां नूं जाहिर है कि अंतम संस्कार ते नहीं जाण दिता उन्हां दीआं अस्थियां तक भी नहीं दित्तियां गईआं तो वंस अगेन फिर एक कहानी के आम ऑर्डनरी साधारण इंसानां नूं उस दौर विच किस तरह मिलीटेंट करार दिता गया ये सारिया गल्लां बातां करके तो तुसी सारे जानदे हो कि अजकल जिहड़ा गुरमीत सिंह पिंकी पिंकी कैट जिन्हों कहिंदे आ उन्हां ने भी खुलासे किए आ तो आस है कि नीयर फ्यूचर विच होर भी जिहड़े उस वक्त दे पुलिस कर्मचारी सन या पुलिस ऑफिसर सन शायद वह विसल बलोर बन के होर भी खुलासे करन
ਇਹ ਕਾਫੀ ਹੱਦ ਤੱਕ ਜ਼ਿਆਦਾ ਜਿਹੜੀ ਗਿਣਤੀ ਹੈ ਲੋਕਾਂ ਦੀ ਸੁਣਨ ਵਾਲੀ ਇਸ ਵਕਤ ਉਹ ਇਹ ਕਹਿ ਰਹੇ ਨੇ ਕਿ ਜਿਹੜਾ ਪਿੰਕੀ ਕੈਟ ਹੈ ਉਹ ਵੀ ਕੋਈ ਦੁੱਧ ਦਾ ਧੋਤਾ ਨਹੀਂ ਠੀਕ ਹੈ ਨਹੀਂ ਉਹਨੇ ਠੀਕ ਕੰਮ ਕੀਤੇ ਆਪਣੇ ਪਾਸਟ ਵਿੱਚ ਪਰ ਹੁਣ ਜਿਹੜੇ ਉਹ ਖੁਲਾਸੇ ਕਰ ਰਿਹਾ ਹੈ ਉਹਦੇ ਆਧਾਰ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਹੈ ਗੱਲ ਅੱਗੇ ਤਾਂ ਚੱਲਣੀ ਚਾਹੀਦੀ ਹੈ ਸੋ ਮੈਨੂੰ ਲੱਗਦਾ ਕਿ ਸਾਨੂੰ ਫੋਕਸ ਇਹਦੇ ਤੇ ਰੱਖਣ ਦੀ ਜ਼ਰੂਰਤ ਹੈ ਕਿ ਉਹ ਪਿੰਕੀ ਕੈਟ ਜਿਹੜੀਆਂ ਗੱਲਾਂ ਬਾਹਰ ਲਿਆ ਰਿਹਾ ਹੈ ਉਹਨਾਂ ਦਾ ਅੱਗੇ ਕੀ ਹੋਵੇ ਔਰ ਉਹ ਕਿਸੇ ਨਾ ਕਿਸੇ ਫੋਰਮ ਤੋਂ ਚਾਹੇ ਉਹ ਹਿਊਮਨ ਰਾਈਟਸ ਦੇ ਕੋਈ ਫੋਰਮ ਨੇ ਜਾਂ ਕੋਈ ਐਸੇ ਗਰੁੱਪ ਨੇ ਜਿਹੜੇ ਲੋਕ ਹਿੱਤਾਂ ਲਈ ਕੰਮ ਕਰਦੇ ਨੇ ਉਹਨਾਂ ਦੇ ਦੁਆਰਾ ਕਿਸੇ ਕਿਸਮ ਦਾ ਪ੍ਰੈਸ਼ਰ ਜ਼ਰੂਰ ਪੈਣਾ ਚਾਹੀਦਾ ਹੈ ਕਿ ਜਿਹੜੀਆਂ ਇਸ ਵਕਤ ਦੀਆਂ ਸਰਕਾਰਾਂ ਨੇ ਉਹ ਜ਼ਰੂਰ ਗੱਲ ਨੂੰ ਅੱਗੇ ਚਲਾਉਣ ਇਨਵੈਸਟੀਗੇਸ਼ਨ ਕਰਨ ਤਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਜਸਟਿਸ ਹੈ ਉਹ ਲੋਕਾਂ ਨੂੰ ਮਿਲ ਸਕੇ ਜਿਹੜੇ ਪੀੜਤ ਲੋਕ ਨੇ ਉਹਨਾਂ ਲਈ ਜਸਟਿਸ ਹੋ ਸਕੇ ਔਰ ਇਹ ਵੀ ਇੱਥੇ ਗੱਲ ਮੇਰੇ ਦਿਮਾਗ 'ਚ ਆ ਰਹੀ ਹੈ ਕਿ ਜਦੋਂ ਇਹ ਸਭ ਕੁਝ ਹੋ ਰਿਹਾ ਸੀ ਜਿਸ ਦੌਰ ਵਿੱਚ ਉਸ ਵਕਤ ਕਾਂਗਰਸ ਦੀ ਸਰਕਾਰ ਸੀਗੀ ਪੰਜਾਬ ਵਿੱਚ ਵੀ ਤੋ ਅਕਾਲੀ ਜਿਹੜੇ ਸਨ ਉਸ ਵਕਤ ਉਹ ਬਹੁਤ ਹੁਬ ਹੁਬ ਕੇ ਕਹਿੰਦੇ ਸਨ ਕਿ ਅਗਰ ਅਸੀਂ ਸੱਤਾਧਾਰੀ ਬਣਦੇ ਹਾਂ ਤੋ ਅਸੀਂ ਇਹ ਸਾਰੀ ਗੱਲਬਾਤ ਦੀ ਇਨਵੈਸਟੀਗੇਸ਼ਨ ਕਰਾਂਗੇ ਤਫਤੀਸ਼ ਕਰਾਂਗੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਸਜ਼ਾਵਾਂ ਦਵਾਵਾਂਗੇ ਸੋ ਇਸ ਵਕਤ ਅਕਾਲੀ ਸਰਕਾਰ ਹੈ ਤੋ ਉਹਨਾਂ ਨੂੰ ਆਪਣੇ ਉਹ ਜਿਹੜੇ ਪੁਰਾਣੇ ਕਹੇ ਹੋਏ ਬੋਲ ਨੇ ਜ਼ਰੂਰ ਯਾਦ ਕਰਨੇ ਚਾਹੀਦੇ ਨੇ ਔਰ ਜਿਹੜੇ ਪੀੜਤ ਪਰਿਵਾਰ ਨੇ ਜਿਹੜੇ ਆਮ ਬਿਲਕੁਲ ਸਧਾਰਨ ਇਨੋਸੈਂਟ ਨਿਰਦੋਸ਼ ਭੋਲੇ ਭਾਲੇ ਜਿਹੜੇ ਉਸ ਵਕਤ ਦੇ ਪੰਜਾਬ ਦੇ ਵਸਨੀਕ ਨੇ ਹੁਣ ਵੀ ਉਹਨਾਂ ਚੋਂ ਕਾਫੀ ਸਾਰੀ ਦੁਨੀਆਂ ਤਾਂ ਉਡੀਕਦਿਆਂ ਉਡੀਕਦਿਆਂ ਹੀ ਇਸ ਸੰਸਾਰ ਤੋਂ ਉੱਠ ਗਈ ਔਰ ਕਾਫੀ ਸਾਰੇ ਲੋਕਾਂ ਦੇ ਵਿਧਵਾ ਜਿਹੜੀਆਂ ਔਰਤਾਂ ਨੇ ਉਹ ਬਜ਼ੁਰਗ ਹੋ ਰਹੀਆਂ ਨੇ ਹੁਣ ਇਸ ਵਕਤ ਸੋ ਲੋਕ ਜਿਹੜੇ ਪੀੜਤ ਸਨ ਉਹ ਹਾਲੇ ਵੀ ਮੌਜੂਦ ਨੇ ਔਰ ਉਹ ਹਰ ਦਿਨ ਹਰ ਪਲ ਹਰ ਵਕਤ ਉਹੋ ਹੀ ਜਿਹੜਾ ਇਹਨਾਂ ਟੋਰਚਰ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਲੋਕ ਇਸ ਤਰ੍ਹਾਂ ਮਾਰੇ ਗਏ ਉਹਨਾਂ ਨੇ ਤਾਂ ਮੈਂਟਲ ਫਿਜ਼ੀਕਲ ਟੋਰਚਰ ਜਾਂ ਫਿਜ਼ੀਕਲ ਟੋਰਚਰ ਜ਼ਿਆਦਾ ਸਹਿਆ ਪਰ ਜਿਹੜੇ ਇਸ ਵਕਤ ਉਹ ਪਿੱਛੇ ਰਹਿ ਗਏ ਨੇ ਪਰਿਵਾਰ ਜਿਹੜੇ ਲੋਕ ਜੀਵਿਤ ਨੇ ਉਹਨਾਂ ਦਾ ਹਰ ਵਕਤ ਜਿਹੜਾ ਮੈਂਟਲ ਟੋਰਚਰ ਚੱਲਦਾ ਰਹਿੰਦਾ ਹੈ ਉਹ ਜਿਹੜੇ ਕਸੂਰਵਾਰ ਨੇ ਜਿੰਨੀ ਦੇਰ ਤੱਕ ਉਹਨਾਂ ਨੂੰ ਸਜ਼ਾਵਾਂ ਬਣਦੀਆਂ ਸਜ਼ਾਵਾਂ ਨਹੀਂ ਮਿਲਦੀਆਂ ਮੈਨੂੰ ਲੱਗਦਾ ਨਹੀਂ ਕਿ ਕਿਸੇ ਕਿਸਮ ਦਾ ਕੋਈ ਰਾਹਤ ਮਿਲ ਸਕਦੀ ਹੈ ਉਹ ਪੀੜਤ ਪਰਿਵਾਰਾਂ ਦੇ ਜਿਹੜੇ ਬਛਿੰਦੇ ਪਿੱਛੇ ਰਹਿ ਗਏ ਨੇ ਤੋ ਪਿਛਲੀ ਵਾਰੀ ਵੀ ਜਿਸ ਤਰ੍ਹਾਂ ਗੱਲ ਹੋਈ ਸੀਗੀ ਕਿ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨ ਸਾਥਣ ਨੇ ਜਿਹੜੇ ਉਹਨਾਂ ਦੀ ਵੀ ਇੱਕ ਇੰਟਰਵਿਊ ਯੂਟਿਊਬ ਤੇ ਮੌਜੂਦ ਹੈ ਸਿੱਖ ਸਿਆਸਤ ਦੀ ਜਿਹੜੀ ਮੇਰੇ ਕੋਲ ਵੈਬਸਾਈਟ ਹੈ ਯੂਟਿਊਬ ਚੈਨਲ ਹੈ ਉਹਦੇ ਤੋਂ ਤੁਸੀਂ ਦੇਖ ਸਕਦੇ ਹੋ ਤੋ ਬਹੁਤ ਹੀ ਸਿਆਣੀ ਗੱਲਬਾਤ ਕਰਦੇ ਨੇ ਉਹ ਵੀ ਮਿਸਿਸ ਖਾਲੜਾ ਤੋ ਸਾਰਿਆਂ ਨੂੰ ਮੈਂ ਤਾਕੀਦ ਕਰਾਂਗੀ ਕਿ ਉਹ ਇੰਟਰਵਿਊ ਵੀ ਤੁਸੀਂ ਜ਼ਰੂਰ ਦੇਖੋ ਆਉਂਦੇ ਪ੍ਰੋਗਰਾਮਾਂ 'ਚ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਮਾਧਿਅਮ ਤੋਂ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਉਹਨਾਂ ਦੀ ਮਿਸਿਸ ਖਾਲੜਾ ਦੀ ਜਿਹੜੀ ਗੱਲਬਾਤ ਹੈ ਸ਼ੇਅਰ ਕਰ ਸਕੀਏ ਉਹਦੇ ਵਿੱਚ ਵੀ ਉਹ ਇਹੋ ਹੀ ਕਹਿੰਦੇ ਨੇ ਕਿ ਜਿਹੜੀਆਂ ਔਰਤਾਂ ਵਿਧਵਾ ਹੋਈਆਂ ਉਸ ਵਕਤ ਉਹਨਾਂ ਨੇ ਸਭ ਤੋਂ ਜ਼ਿਆਦਾ ਸੰਤਾਪ ਭੋਗਿਆ ਸਭ ਤੋਂ ਜ਼ਿਆਦਾ ਦੁੱਖ ਉਹਨਾਂ ਨੇ ਹੰਢਾਇਆ ਕਿਉਂਕਿ ਇਨਕਾਊਂਟਰ 'ਚ ਜਿਹੜਾ ਕੋਈ ਵਿਅਕਤੀ ਮਾਰਿਆ ਜਾਂਦਾ ਸੀਗਾ ਉਹ ਕਿਸੇ ਦਾ ਵੀ ਕੋਈ ਡੈਥ ਸਰਟੀਫਿਕੇਟ ਨਹੀਂ ਸੀ ਇਸ਼ੂ ਹੁੰਦਾ ਖਾਸ ਕਰਕੇ ਜਿਹੜੇ ਅਨਆਈਡੈਂਟੀਫਾਈਡ ਸਨ ਕਿਉਂਕਿ ਇਹਦੇ 'ਚ ਉਹ ਜਿਹੜੀ ਕਿਤਾਬ ਹੈ ਰਿਡਿਊਸ ਟੂ ਐਸ਼ਸ ਇਹਦੇ 'ਚ ਉਹ ਮੇਨ ਤਿੰਨ ਕੈਟੇਗਰੀਜ਼ ਨੇ ਜਿਹੜੀਆਂ ਉਹ ਲਾਸ਼ਾਂ ਦਾ ਵਿਓਰਾ ਹੈ ਇੱਕ ਤੇ ਫੁੱਲੀ ਆਈਡੈਂਟੀਫਾਈਡ ਲਾਸ਼ਾਂ ਨੇ ਜਿਨ੍ਹਾਂ ਦਾ ਕਿ ਨਾਮ ਪਤਾ ਬਾਪ ਦਾ ਨਾਮ ਸਾਰਾ ਐਡਰੈਸ ਪਿੰਡ ਸਭ ਕੁਝ ਪਤਾ ਹੈ ਉਸ ਤੋਂ ਅਗਲੀ ਜਿਹੜੀ ਕੈਟੇਗਰੀ ਉਹ ਪਾਰਸ਼ਲੀ ਆਈਡੈਂਟੀਫਾਈਡ ਨੇ ਉਹ ਕੁਝ ਕੁ ਡਿਟੇਲ ਉਹਨਾਂ ਦੀ ਪਤਾ ਹੈ ਜਾਂ ਥੋੜਾ ਸ਼ੱਕ ਸ਼ੁਬਾ ਕਿ ਇਹੋ ਹੀ ਵਿਅਕਤੀ ਸੀ ਜਾਂ ਇਹ ਨਹੀਂ ਸੀ ਔਰ ਤੀਜੀ ਜਿਹੜੀ ਸਭ ਤੋਂ ਜ਼ਿਆਦਾ ਮੈਂ ਕਹਾਂਗੀ ਕਿ ਦੁਖਦਾਈ ਕੈਟੇਗਰੀ ਹੈ ਅਨਆਈਡੈਂਟੀਫਾਈਡ ਵਾਲੀ ਉਹ ਕਿਸੇ ਹਿਸਾਬ ਕਿਤਾਬ 'ਚ ਹੀ ਨਹੀਂ ਆਉਂਦੀਆਂ ਉਹ ਕਿਸੇ ਵੈਸੇ ਹੀ ਗਿਣਤੀ ਲਿਖ ਲਈ ਗਈ ਹੈ ਜਾਂ ਸ਼ਮਸ਼ਾਨ ਘਾਟਾਂ 'ਚ ਜਦੋਂ ਖਾਲੜਾ ਸਾਹਿਬ ਜਾਂਦੇ ਸਨ ਉੱਥੇ ਕਿ ਅੱਜ 10 ਲਾਸ਼ਾਂ ਇੱਥੇ ਸਾੜੀਆਂ ਗਈਆਂ ਨੇ ਜਾਂ ਇੱਕ ਨੇ ਦੋ ਨੇ ਉਹ ਜਿਹੜੀਆਂ 10 ਨੇ 10 'ਚੋਂ ਸ਼ਾਇਦ 4-5 ਇਸ ਤਰ੍ਹਾਂ ਦੀਆਂ ਵੀ ਨੇ ਕਿ ਜਿਨ੍ਹਾਂ ਦੇ ਨਾਮ ਹੀ ਨਹੀਂ ਨਾਂ ਕਿਤੇ ਹੈ ਹੀ ਨਹੀਂ ਹੈ ਸੋ ਜਿਸ ਕਿਸੇ ਲਾਸ਼ ਦਾ ਨਾਂ ਨਹੀਂ ਹੈ ਉਹਦਾ ਤੁਸੀਂ ਡੈਥ ਸਰਟੀਫਿਕੇਟ ਤੇ ਬਿਲਕੁਲ ਹੀ ਇਸ਼ੂ ਨਹੀਂ ਕਰ ਸਕੋਗੇ ਕਿਉਂਕਿ ਜਦੋਂ ਨਾਮ ਹੀ ਨਹੀਂ ਹੈ ਸੋ ਉਹ ਜਿਹੜੀਆਂ ਉਹ ਉਹਨਾਂ ਵਿਅਕਤੀਆਂ ਦੀਆਂ ਜਿਹੜੀਆਂ ਜੀਵਨ ਸਾਥਣਾਂ ਪਿੱਛੇ ਰਹਿ ਗਈਆਂ ਉਹਨਾਂ ਨੇ ਸਭ ਤੋਂ ਜ਼ਿਆਦਾ ਦੁੱਖ ਭੋਗਿਆ ਕਿਉਂਕਿ ਉਹਨਾਂ ਦਾ ਮੁੜ ਵਸੇਵਾ ਜਿਹੜਾ ਸੀਗਾ ਉਹ ਬਹੁਤ ਕਈਆਂ ਦਾ ਨਹੀਂ ਹੋਇਆ
ਕਈਆਂ ਨੇ ਸ਼ਾਇਦ ਆਊਟ ਆਫ ਚੋਇਸ ਨਹੀਂ ਕੀਤਾ ਹੋਏਗਾ ਪਰ ਮੇਰਾ ਖਿਆਲ ਇੱਕ ਬਹੁਤ ਲੰਬਾ ਚੌੜਾ ਅਲੱਗ ਵਿਸ਼ਾ ਬਣ ਜਾਂਦਾ ਤੋ ਅੱਜ ਦਾ ਪ੍ਰੋਗਰਾਮ ਸਮਾਪਤੀ ਵੱਲ ਨੂੰ ਹੈ ਇੱਕ ਵਾਰ ਫਿਰ ਮੈਂ ਨਵਕਿਰਨ ਨੱਤ ਡਾਕਟਰ ਨਵਕਿਰਨ ਨੱਤ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਤਾਕੀਦ ਹੈ ਕਿ ਇੰਟਰਨੈਟ ਤੇ ਜਿੰਨਾ ਕੁ ਵੀ ਉਹਨਾਂ ਬਾਰੇ ਜਿੰਨੀ ਕੁ ਵੀ ਇਨਫੋਰਮੇਸ਼ਨ ਜਿੰਨੀਆਂ ਕੁ ਉਹਨਾਂ ਦੀਆਂ ਵੀਡੀਓਜ਼ ਮੌਜੂਦ ਨੇ ਤੁਸੀਂ ਖੁਦ ਵੀ ਜਾ ਕੇ ਦੇਖੋ ਅਗਰ ਖੁਦ ਸਿੱਧਾ ਰਾਬਤਾ ਕਰਨਾ ਚਾਹੋਗੇ ਤੋ ਜ਼ਰੂਰ ਇਹ ਜਿਹੜੀ ਸਾਡੀ ਇਨਕਲਾਬੀ ਲੜਕੀ ਹੈ ਤੁਹਾਡੇ ਨਾਲ ਗੱਲਬਾਤ ਕਰੇਗੀ ਇਸ ਤਰ੍ਹਾਂ ਹੋ ਨਹੀਂ ਸਕਦਾ ਕਿ ਅਗਰ ਤੁਸੀਂ ਜਿਹੜੀ ਮਨੁੱਖਤਾ ਹੈ ਉਹਦੇ ਵਾਸਤੇ ਦੁੱਖ ਦਰਦ ਮਹਿਸੂਸ ਕਰਦੇ ਹੋ ਔਰ ਜਿਹੜੇ ਇਸ ਕਿਸਮ ਦੇ ਇਨਕਲਾਬੀ ਲੋਕ ਨੇ ਹੋ ਨਹੀਂ ਸਕਦਾ ਕਿ ਉਹ ਤੁਹਾਡੇ ਨਾਲ ਗੱਲਬਾਤ ਨਾ ਕਰਨਾ ਚਾਹੁਣ ਤੋ ਤੁਸੀਂ ਖੁਦ ਵੀ ਖੋਜ ਕਰੋ ਨਵਕਿਰਨ ਤੇ ਤੋ ਤੁਹਾਨੂੰ ਬਹੁਤ ਚੰਗਾ ਲੱਗੇਗਾ ਉਹਦੇ ਜਿਹੜੇ ਕੰਮ ਕਾਜ ਨੇ ਉਹਨਾਂ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕਰੋ ਇਹ ਸਾਰੀਆਂ ਗੱਲਾਂ ਮੈਂ ਇਸ ਲਈ ਕਹਿ ਰਹੀ ਹਾਂ ਕਿ ਇੱਥੇ ਬੈਠੇ ਸਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਪਰਸਨੈਲਿਟੀਜ਼ ਨੇ ਉਹਨਾਂ ਤੋਂ ਬਹੁਤ ਜ਼ਿਆਦਾ ਇੰਸਪੀਰੇਸ਼ਨ ਮਿਲਦੀ ਹੈ ਬਹੁਤ ਮੋਟੀਵੇਸ਼ਨ ਮਿਲਦੀ ਹੈ ਔਰ ਇੱਥੋਂ ਦੇ ਜਿਹੜੇ ਮਸਲੇ ਜਿਸ ਤਰ੍ਹਾਂ ਕਿ ਨਵਕਿਰਨ ਨੇ ਵੀ ਆਖਿਰ 'ਚ ਕਿਹਾ ਕਿ ਖਾਸ ਕਰਕੇ ਜਿਹੜੇ ਸਟੂਡੈਂਟਸ ਇੱਥੇ ਆਉਂਦੇ ਨੇ ਉਹਨਾਂ ਨੂੰ ਇੱਥੋਂ ਦੇ ਮਸਲਿਆਂ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਕਿਉਂਕਿ ਗੱਲ ਜਿਹੜੀ ਹੈ ਵਰਗ ਦੀ ਹੈ ਕਲਾਸ ਦੀ ਹੈ ਉਹ ਵਰਕਿੰਗ ਕਲਾਸ ਭਾਰਤ 'ਚ ਵੀ ਉਹੋ ਹੀ ਉਹਦੀਆਂ ਪ੍ਰੋਬਲਮਸ ਨੇ ਨਿਊਜ਼ੀਲੈਂਡ 'ਚ ਵੀ ਉਹੋ ਹੀ ਨੇ ਬੇਸ਼ੱਕ ਸਾਨੂੰ ਉਪਰੋਂ ਉਪਰੋਂ ਲੱਗਦਾ ਕਿ ਇੱਥੋਂ ਦਾ ਸਿਸਟਮ ਬਹੁਤ ਵਧੀਆ ਹੈ ਭਾਰਤ ਦੇ ਮੁਕਾਬਲੇ ਮੈਂ ਕਹਾਂਗੀ ਐਡਮਿਨਿਸਟ੍ਰੇਸ਼ਨ ਇੱਥੋਂ ਦੀ ਵਧੀਆ ਹੈ ਕਿ ਸਾਨੂੰ ਜਿਹੜੀਆਂ ਆਮ ਰੋਜ਼ਮਰਾ ਦੇ ਕੰਮਾਂ 'ਚ ਦਿੱਕਤਾਂ ਨਹੀਂ ਆਉਂਦੀਆਂ ਪਰ ਅੰਦਰ ਖਾਤੇ ਇੱਥੇ ਵੀ ਉਹ ਕੁਝ ਹੀ ਪਿਆ ਹੋਇਆ ਹੈ ਕਿ ਜਿਹੜਾ ਪਾੜਾ ਹੈ ਅਮੀਰ ਤੇ ਗਰੀਬ ਦਾ ਜਿਹੜਾ ਉਹ ਕਲਾਸ ਸਿਸਟਮ ਹੈ ਇੱਥੇ ਕਿ ਵਰਕਿੰਗ ਕਲਾਸ ਜਿਹੜਾ ਉਹਨੇ ਥੱਲੇ ਹੀ ਰਹਿਣਾ ਜਿਹੜੇ ਅਲੀਟ ਥੋੜੇ ਜਿਹੇ ਉੱਪਰ ਬੈਠੇ ਨੇ ਉਹਨਾਂ ਨੇ ਹੋਰ ਉੱਪਰ ਜਾਈ ਜਾਣਾ ਤੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਲੈ ਕੇ ਅਸੀਂ ਅਗਲੇ ਹਫ਼ਤੇ ਦੁਬਾਰਾ ਹਾਜ਼ਰ ਹੋਵਾਂਗੇ ਪ੍ਰੋਗਰਾਮ ਰੇਡੀਓ ਇਨਕਲਾਬ ਲੈ ਕੇ ਹੁਣ ਮੈਨੂੰ ਦਿਓ ਇਜਾਜ਼ਤ ਅਲਵਿਦਾ ਰੇਡੀਓ ਇਨਕਲਾਬ ਹਰ ਸੋਮਵਾਰ ਸ਼ਾਮ 5 ਵਜੇ ਪਲੈਨਟ 104.6 FM ਤੇ ਜਾਂ ਫਿਰ ਆਨਲਾਈਨ ਕਿਸੇ ਵੀ ਵਕਤ planetaudio.org.nz/radioinqilab